अच्छा जी, आज ऐसी है पढ़ा कि मियां मोहम्मद बख्श दी सैफल मलूक। पहला शेर एदे विच इन्होंने अपनी किताब बारे दस्या है, बात मजाजी रमज हकानी वन वणा दी काठी, सफरो लिश्क किताब बनाई सैफ छुपी विच लाठी। वन वणा कहिंदे ने मुख्तलिफ इकसाम, काठी लकड़ी नूं कहिंदे ने, जिस तरह लकड़ी दीआं मुख्तलिफ किस्मां हुंदीआं ने उस तरह हकीकत दी रमज नूं, हकीकत दी गल नूं दुनियादारी दे रंग विच, दुनियादारी दे अलामत विच कीता है। सफरो लिश्क ऐसी किताब बनाई है जिवें लाठी विच छुपी तलवार होए। इन्हां दा तारफ है, असीं बाद विच अगे पढ़ने हां। इहदे विचों सिर्फ तुहानूं ऑब्जेक्टिव वास्ते चंद चीज़ां दसदा। वालद साहब दा नाम मियाँ शमसुद्दीन, इन्हां दे पीर साहब दा नाम पीरा गाजी शाह कलंदर उर्फ दमड़ी वाली सरकार, इन्हां दा इलाके दा नाम चक ठाकरा, खड़ी शरीफ, डिस्ट्रिक्ट मीरपुर और आज़ाद कश्मीर। इन्हां ने दो शेरां विच अपनी इहो ही इसी मसनवी दी, इन्हां दी जिहड़ी अफाम है ना इस किस्से दी, इहनूं मसनवी कहिंदे ने। दो शेर ऐसे लिखे ने जिहदे तों इन्हां दी अपनी तारीख पैदाइश और किताब दी तारीख लिखण दी तारीख सानूं पता लगदी है। शेर वेखो, सन मुकद्दस हिजरत दसां, कहिंदा मैं हिजरी साल बताऊं, 1200 सह 7 दाहे, 1200 सह 100 नूं कहिंदे ने 7 दाहे 70। सत उत्ते दो होर मुहम्मद उपर उस्थियां है। 1270 दे विच 7+2 यानी 9 मजीद कहिंदा उहदे विच ऐड कर दो। सत उत्ते दो होर मुहम्मद उपर उस्थियां है यानी 1279 1279 हिजरी उदों साल सी जदों इह किस्सा लिखिया। उमर मुसन्नफ दी तद आही तब थी, 3 दाहे 3 यके, 3 दाहे 30 और 3 यके 3 यानी 33 साल। भैन वड्डी फरमांदी आही पते रब नूं तुक्के, और उन्हां दी वड्डी भैन दसदी है कि अल्लाह ताला ही बेहतर जाणदा। अगे जी है 1279 विचों, यानी 1279 सन सी और उन्हां दी 33 साल उम्र सी। 1279 चो 33 माइनस कर दिओ ते 1246 बचदा। 1246 ਨੂੰ ਜਿਸ ਲਈ ਅਸੀਂ ਈਸਵੀ ਸਾਲ ਦੇ ਮੁਤਾਬਿਕ ਵੇਖਦੇ ਹਾਂ ਤੇ 1830 ਬਣਦਾ, ਯਾਨੀ ਇਹਨਾਂ ਨੇ 1830 ਵਿੱਚ ਪੈਦਾ ਹੋਏ ਔਰ 33 ਐਡ ਕਰ ਦਿਓ ਤੇ 1863 ਵਿੱਚ ਇਹਨਾਂ ਨੇ ਇਹ ਕਿੱਸਾ ਲਿਖਿਆ ਸੀ। ਉੱਨੀ ਵਿੱਚ ਮੀਆਂ ਮੁਹੰਮਦ ਬਖਸ਼ ਫੋਤ ਹੋਏ। ਇਹਨਾਂ ਦੀ ਡੇਟ ਨੂੰ ਅੰਡਰਲਾਈਨ ਕਰ ਲਓ, ਇਹ ਪੁੱਛੀ ਜਾ ਸਕਦੀ ਹੈ ਕਿਉਂਕਿ ਅਥੈਂਟਿਕ ਕਨਫਰਮ ਡੇਟ ਹੈ 29 ਜਨਵਰੀ 1907। और जेलम दे सराजुल अखबार जेलम तो रावल पिंडी तो नशर होंदा सी, निकलदा सी, उहदे विच इन्हां दी मौत दी खबर छपी सी। इस वास्ते अथेंटिक डेट है, पुछ सकदा है। मियाँ मुहम्मद बख्श ने कुल 17 किताबां लिखियां, 17 किताबां। 8 किताबां लिखियां पहले, 9वें नंबर ते सैफल मलूक लिखी और फिर बाद विच 8 किताबां लिखियां। कमाल दी गल है, ना पहलियां 8 किताबां मशहूर ने ना आखिरी 8 किताबां। दरम्यान वाली सैफल मलूक एक मशहूर है और उन्हें इस किताब ने मियाँ मुहम्मद बख्श को अमर कर दिता, हमेशा वास्ते जिंदा कर दिता। यदि की वजह है यह असं अगे डिस्कस करा। सैफल मलूक का वेरवा, किताब बारे, किताब की है। पहली गल तो सू पता लग गई कि सफरो लिशके असल ना सैफल मलूक यदा हीरो है। लोगों में ना यो ही मारूफ हो गया सैफल मलूक, लेकिन मियाँ साहब ने खुद अपना इस किताब का ना सफरो लिशक रखा। सी 1279 लिखी गई, 33 साल उम्र सी उदों। तवील, लंबी, जखीम, मोटी नूं कहिंदे ने, मसनवी है जिहदे कोल 9270 शेर ने। एक शेर दो मिसरियां दा, मसनवी दी बहर इक्को ही हुंदी है और शेर भी हज़ारां दे हिसाब बल्कि लखां दे हिसाब हुंदे ने। इहनां दे भी 9270 ज़रब दो कर लवो ते 18,500 ते 40 18,540 लाइन्स ने तकरीबन। इस तो पहले आ किस्सा सराइकी विच मारूफ सी, उस सराइकी दे एक पोएट मौलवी लुत्फ अली बावलपुरी ने सैफल नामा दे नां नाल लिखिया सी। मियां साहब दी है मसनवी। मसनवी दीयां सारियां रिक्वायरमेंट्स, लोड़ां कहिंदे ने, रिक्वायरमेंट्स नूं पूरा करदियां। मसलन हमद लिखी, नात लिखी, मनकबत लिखी, मदा लिखी, किरदार निगारी लिखी, मंजर निगारी है, जज्बात निगारी है, मकालमे ने, जुजियात निगारी, जो जो कुछ मसनवी विच रिक्वायर होंदा है उन्हां सारा इहदे विच लिखिया। और सारे किस्से दे उनवान हैडिंग्स फारसी विच ने।
ਵੀ ਉਸ ਵੇਲੇ ਰਿਵਾਜ ਸੀ ਹੀਰ ਵਾਰਸ ਸ਼ਾਹ ਦੇ ਵੀ ਸਾਰੇ ਉਨਵਾਨ ਫਾਰਸੀ ਵਿੱਚ ਨੇ ਲਓ ਜੀ ਇਹ ਕੁਐਸਚਨ ਤੇ ਤੁਸੀਂ ਫੋਕਸ ਪਿਛਲਾ ਸਿਰਫ ਸਮਝੋ ਅਸੀਂ ਓਬਜੈਕਟਿਵ ਵਾਸਤੇ ਪੜ੍ਹਿਆ ਪੇਪਰ 'ਚ ਨਹੀਂ ਲਿਖਣਾ ਇਸ ਕੁਐਸਚਨ ਉੱਤੇ ਤੁਹਾਡਾ ਫੋਕਸ ਰਹੇਗਾ ਸੈਫਲ ਮਲੂਕ ਸੀ ਐੱਸ ਐੱਸ ਔਰ ਪੀ ਐੱਮ ਐੱਸ ਦਾ ਮਿਕਸ ਕੁਐਸਚਨ ਹੈ ਤੁਹਾਨੂੰ ਪਤਾ ਹੈ ਸੀ ਐੱਸ ਐੱਸ ਟੀ ਤਾਂ ਕਲਾਸੀਕੀ ਸ਼ਾਇਰਾਂ ਵਿੱਚ ਹੀ ਹੈ ਪੰਜਵਾਂ ਟੋਪਿਕ ਹੈ ਸੋਰੀ ਛੇਵਾਂ ਟੋਪਿਕ ਲਾਸਟ ਔਰ ਪੀ ਐੱਮ ਐੱਸ ਦੇ ਵਿੱਚ ਹੈ ਪਹਿਲਾ ਟੋਪਿਕ ਦੂਸਰਾ ਟੋਪਿਕ ਹੈ ਉਹਦੇ ਪਹਿਲਾ ਵਾਰਸ ਸ਼ਾਹ ਹੈ ਦੂਸਰਾ ਹੈ ਮੀਆਂ ਮੁਹੰਮਦ ਬਖਸ਼ ਦੀ ਤੀਸਰੀ ਹਾਸ਼ਮ ਸ਼ਾਹ ਦੀ ਸੱਸੀ ਔਰ ਚੌਥੀ ਮਿਰਜ਼ਾ ਸਾਹਿਬਾਂ ਅਸੀਂ ਤਿੰਨ ਪੜ੍ਹਾਂਗੇ ਹੀਰ ਅਸੀਂ ਪੜ੍ਹ ਲਈ ਸੈਫਲ ਮਲੂਕ ਔਰ ਉਸ ਤੋਂ ਬਾਅਦ ਉਹ ਹਾਸ਼ਮ ਸ਼ਾਹ ਦੀ ਸੱਸੀ ਪੜ੍ਹਾਂਗੇ ਮਿਰਜ਼ਾ ਸਾਹਿਬਾਂ ਸਕਿੱਪ ਕਰਦੇ ਹਾਂ ਇਹਦੇ ਮੁਖਤਲਿਫ ਅੰਦਾਜ਼ ਨਾਲ ਕੁਐਸਚਨ ਪੁੱਛਦਾ ਹੈ ਪੀ ਐੱਮ ਐੱਸ ਵਿੱਚ ਵੀ ਸੀ ਐੱਸ ਐੱਸ ਵਿੱਚ ਵੀ ਸੈਫਲ ਮਲੂਕ ਅਸਲ ਵਿੱਚ ਇਨਸਾਨੀ ਅਜ਼ਮੋ ਹਿੰਮਤ ਅਤੇ ਹੌਸਲੇ ਦੀ ਲਾਜ਼ਵਾਲ ਅਲੰਪਤੀ ਦਾਸਤਾਨ ਨੇ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਅਠਾਰਾਂ ਜਾਂ ਉੱਨੀ ਦੇ ਪੇਪਰ 'ਚ ਆਇਆ ਸੀ ਮੀਆਂ ਮੁਹੰਮਦ ਬਖਸ਼ ਦੀ ਸੈਫਲ ਮਲੂਕ ਨਾਮੁਮਕਿਨ ਦੇ ਹਸੂਲ ਦਾ ਦਰਸ ਸ਼ੇਰਾਂ ਰਾਹੀਂ ਸਾਬਤ ਕਰੋ ਇਹ ਹੁਣ ਹੀ ਨਾ ਬਖਤਾਵਰ ਨੇ ਦੱਸਿਆ ਕਿ ਪਿਛਲੇ ਪੇਪਰ ਵਿੱਚ ਮੀਆਂ ਸਾਹਿਬ ਸੈਫਲ ਮਲੂਕ 'ਤੇ ਕੁਐਸਚਨ ਸੀ ਮੀਆਂ ਮੁਹੰਮਦ ਬਖਸ਼ ਦੇ ਫਲਸਫਾ ਇਸ਼ਕ ਬਾਰੇ ਤੁਸੀਂ ਕੀ ਜਾਣਦੇ ਹੋ ਸੋ ਅਸੀਂ ਇਹਨੂੰ ਵੇਖਦੇ ਹਾਂ ਸੇਮ ਇਹੋ ਹੀ ਕੁਐਸਚਨ ਫਲਸਫਾ ਇਸ਼ਕ ਵਿੱਚ ਵੀ ਚੇਂਜ ਹੋ ਸਕਦਾ ਇਹੋ ਹੀ ਤੁਹਾਡੀ ਟ੍ਰੇਨਿੰਗ ਔਰ ਹੁੰਦੀ ਹੈ ਤਰਬੀਅਤ ਅਗਰ ਤੁਸੀਂ ਲਿਖ ਲਓ ਨਾ ਕੁਐਸਚਨ ਅਟੈਂਪਟ ਕਰੋ ਇੱਕ ਇੱਕ ਦੋ ਦੋ ਵਾਰੀ ਤੁਹਾਨੂੰ ਸਮਝ ਆ ਜਾਂਦੀ ਹੈ ਕਿਸ ਤਰ੍ਹਾਂ ਮੋਡੀਫਾਈ ਕਰਨੇ ਸੋ ਵੇਖਦੇ ਹਾਂ ਅਸੀਂ ਕੀ ਹੈ 9270 ਸ਼ੇਅਰ ਉਹਨਾਂ ਲਿਖ ਦਿੱਤਾ ਹੈ ਅਤੇ ਇਹਦੇ ਵਿੱਚ ਕੀ ਲਿਖਿਆ ਆ ਫਿਰ ਸਾਰੇ ਅਸ਼ਾਰ ਰਮਜ਼ਾਂ ਭਰੇ ਨੇ ਸਭ ਤੋਂ ਪਹਿਲੀ ਗੱਲ ਤਾਂ ਆ ਜ਼ਿਹਨ 'ਚ ਰੱਖੋ ਕਿ ਹਰ ਸ਼ੇਅਰ ਦਾ ਕਈ ਕਈ ਮਤਲਬ ਨੇ ਯਾਨੀ ਬਜ਼ਾਇਰ ਤੁਸੀਂ ਪੜ੍ਹੋਗੇ ਕੁਝ ਹੋਰ ਮਤਲਬ ਹੈ ਉਹਦੇ ਵਿੱਚੋਂ ਜਿਸਲੇ ਮੀਨਿੰਗਸ ਅਖਜ਼ ਕਰੋਗੇ ਫਿਰ ਮੁਖਤਲਿਫ ਤਰ੍ਹਾਂ ਦੇ ਮੀਨਿੰਗਸ ਨਿਕਲਣਗੇ ਔਰ ਆਮ ਤੌਰ 'ਤੇ ਵੱਡੇ ਜਿਹੜੇ ਸ਼ਾਇਰ ਨੇ ਜਿਹੜੇ ਯੂਨੀਵਰਸਲ ਪੋਇਟਸ ਨੇ ਉਹਨਾਂ ਦਾ ਕਮਾਲ ਵੀ ਇਹ ਵੇ ਕਿ ਤੁਸੀਂ ਜਿਸ ਤਰ੍ਹਾਂ ਦਾ ਮਾਇੰਡ ਸੈੱਟ ਕਰਦੇ ਹੋ ਉਸ ਤਰ੍ਹਾਂ ਉਹਨੂੰ ਇੰਟਰਪ੍ਰੈਟ ਕਰ ਲੈਂਦੇ ਹੋ ਤੁਸੀਂ ਮੌਲਵੀ ਹੋ ਅਤੇ ਤੁਹਾਨੂੰ ਉਹਦੇ ਸ਼ੇਅਰਾਂ ਦੀ ਸਮਝ ਹੋਰ ਤਰ੍ਹਾਂ ਆਏਗੀ ਤੁਸੀਂ ਸੂਫੀ ਹੋ ਅਤੇ ਤੁਸੀਂ ਉਹਦੇ ਵਿੱਚੋਂ ਹੋਰ ਮਤਲਬ ਕੱਢੋਗੇ ਤੁਸੀਂ ਮਾਰਕਸਿਸਟ ਅਪਰੋਚ ਰੱਖਣ ਵਾਲੇ ਉਹਦੇ ਤੁਹਾਨੂੰ ਹੋਰ ਤਰ੍ਹਾਂ ਦੇ ਲੱਗਣਗੇ ਤੁਸੀਂ ਸਾਈਕੋ ਐਨਾਲਿਸਿਸ ਕਰਨਾ ਹੈ ਕਿਸੇ ਦਾ ਅਤੇ ਉਹ ਹੋਰ ਤਰ੍ਹਾਂ ਹੋਏਗਾ ਤੁਸੀਂ ਉਹਦੇ 'ਚੋਂ ਇਮਰਾਨੀ ਪੱਖ ਜਾਂ ਇਮਰਾਨੀ ਪਹਿਲੂ ਕੱਢਣੇ ਨੇ ਇਮਰਾਨੀ ਯਾਦ ਕਰਨੀ ਹੈ ਕਿ ਉਹ ਆਪਣੇ ਹਾਲਾਤ ਤੋਂ ਕਿਸ ਕਦਰ ਆਗਾਹ ਸੀ ਸ਼ਾਇਰ ਉਹ ਵੀ ਵਿੱਚੋਂ ਨਿਕਲ ਆਉਂਦੇ ਨੇ ਵੱਡੇ ਸ਼ਾਇਰ ਦੀ ਇਹ ਖਸੂਸੀਅਤ ਹੁੰਦੀ ਹੈ ਕਿ ਉਹਨੇ ਆਪਣੇ ਉਸ ਫਨ ਪਾਰੇ ਵਿੱਚ ਸਭ ਕੁਝ ਪੇਸ਼ ਕੀਤਾ ਹੁੰਦਾ ਜਾਂ ਸ਼ਾਮਿਲ ਕੀਤਾ ਹੁੰਦਾ ਹਰ ਸ਼ੇਅਰ ਵਿੱਚ ਪੜ੍ਹਨ ਸੁਣਨ ਅਤੇ ਸਮਝਣ ਵਾਲਿਆਂ ਵਾਸਤੇ ਮਾਨਿਆਂ ਦਾ ਇੱਕ ਜਹਾਨ ਆਬਾਦ ਮੀਨਿੰਗਸ ਯਾਨੀ ਮੀਨਿੰਗਸ ਭਰੇ ਹੋਏ ਨੇ ਪੂਰੇ ਕਿੱਸੇ ਵਿੱਚ ਮੀਆਂ ਸਾਹਿਬ ਨੇ ਆਪ ਵੀ ਉਹਨਾਂ ਰਮਜ਼ਾਂ ਜਾਂ ਭੇਦਾਂ ਨੂੰ ਜ਼ਾਹਿਰ ਕਰਨਾ ਜ਼ਰੂਰੀ ਨਹੀਂ ਸਮਝਿਆ ਬਲਕਿ ਕਿਉਂ ਕੀ ਕਿਹਾ ਉਹਨਾਂ ਉਹਨਾਂ ਕਿਹਾ ਇਸ਼ਾਰਿਆਂ ਅਤੇ ਰਮਜ਼ਾਂ ਦੀ ਤਫਹੀਮ ਪੜ੍ਹਨ ਵਾਲਿਆਂ ਲਈ ਰਹਿਣ ਦੇ ਯਾਨੀ ਸ਼ਾਇਰ ਖੁਦ ਜੋ ਲਿਖਦਾ ਹੈ ਨਾ ਉਹਨੂੰ ਇੰਟਰਪ੍ਰੈਟ ਨਹੀਂ ਕਰਦਾ ਉਹਦੀ ਤਸ਼ਰੀਹ ਨਹੀਂ ਕਰਦਾ ਉਹ ਆਵਾਮ 'ਤੇ ਡਿਪੈਂਡ ਕਰਦਾ ਕਿ ਉਹਨੂੰ ਕਿਸ ਤਰ੍ਹਾਂ ਸਮਝੇ ਜਾਂ ਉਹਦਾ ਕੀ ਮਤਲਬ ਕੱਢਦੀ ਹੈ ਆਪਣੇ ਆਪ ਨੂੰ ਮੁਖਾਤਬ ਕਰਕੇ ਕਹਿੰਦੇ ਨੇ ਸਾਰੀਆਂ ਰਮਜ਼ਾਂ ਨਾ ਦੱਸ ਬਲਕਿ ਆ ਮੀਆਂ ਮੁਹੰਮਦ ਬਖਸ਼ ਹਰ ਕਿਸੇ ਨੂੰ ਹਕੀਕਤ ਤੱਕ ਖੁਦ ਪਹੁੰਚਣ ਦੇ ਹਰ ਕਿਸੇ ਨੂੰ ਆਪਣੇ ਮੁਤਾਬਿਕ ਮਤਲਬ ਔਰ ਮੀਨਿੰਗਸ ਇਸ ਕਿੱਸੇ ਵਿੱਚੋਂ ਅਖਜ਼ ਕਰਨ ਦੇ ਸ਼ੇਰ ਵੇਖੋ ਕਿੱਸਾ ਸਾਰਾ ਦੇ ਇਸ਼ਾਰਾ ਕਹਿੰਦਾ ਸਾਰੇ ਕਿੱਸੇ ਵਿੱਚ ਜਗ੍ਹਾ ਜਗ੍ਹਾ 'ਤੇ ਇਸ਼ਾਰੇ ਮੌਜੂਦ ਨੇ ਜੇ ਕੋਈ ਸਮਝਣਹਾਰਾ ਬਸ਼ਰਤੀਆ ਕਿ ਤੁਸੀਂ ਉਹਨਾਂ ਇਸ਼ਾਰਿਆਂ ਨੂੰ ਸਮਝਣ ਦੀ ਸਲਾਹੀਅਤ ਔਰ ਕਾਬਲੀਅਤ ਰੱਖਦੇ ਹੋ ਕਾਨੂੰ ਜ਼ਾਹਿਰ ਕਰੇ ਮੁਹੰਮਦ ਐ ਮੀਆਂ ਮੁਹੰਮਦ ਬਖਸ਼ ਤੂੰ ਕਿਉਂ ਦੱਸ ਰਹੇ ਹੈ ਕਾਨੂੰ ਕਿਸ ਲਈ ਕਿਉਂ ਜ਼ਾਹਿਰ ਕਰੇ ਤੁਮ ਕਿਉਂ ਬਤਾ ਰਹੇ ਹੋ ਜਾਂ ਤੂੰ ਕਿਉਂ ਜ਼ਾਹਿਰ ਕਰ ਰਿਹਾ ਵੇ ਗੁੱਜਾ ਭੇਦ ਨਿਆਰਾ ਕਹਿੰਦਾ ਗੱਲਬਾਤ ਭੇਦ ਰਾਜ਼ ਛੁਪਿਆ ਹੋਇਆ ਗੁੱਜਾ ਕਹਿੰਦੇ ਨੇ ਛੁਪਿਆ ਹੋਇਆ ਭੇਦ ਕਹਿੰਦੇ ਨੇ ਰਾਜ਼ ਨੂੰ ਨਿਆਰਾ ਅੱਛਾ ਕਹਿੰਦਾ ਭੇਦ ਰਾਜ਼ ਛੁਪਿਆ ਹੀ ਅੱਛਾ ਹੁੰਦਾ ਹੈ ਤੈਨੂੰ ਦੱਸਣ ਦੀ ਲੋੜ ਨਹੀਂ ਲਓ ਜੀ ਅੱਗੇ ਪੰਜ ਸੱਤ ਪੁਆਇੰਟਸ ਨੇ ਜਿਵੇਂ ਸਾਡਾ ਪੈਟਰਨ ਹੈ ਸਭ ਤੋਂ ਪਹਿਲਾਂ ਸੈਫਲ ਮਲੂਕ ਅਲਾਮਤੀ ਦਾਸਤਾਨ ਹੈ ਉਹ ਜਾਂ ਲਾਠੀ ਵਿੱਚ ਛੁਪੀ ਤਲਵਾਰ ਹੈ ਕੋਈ ਇੱਕ ਹੈਡਿੰਗ ਤੁਸੀਂ ਸੈੱਟ ਕਰ ਸਕਦੇ ਹੋ ਇਹਨਾਂ ਹੈਡਿੰਗਸ ਨੂੰ ਤੁਸੀਂ ਮੋਡੀਫਾਈ ਕਰ ਸਕਦੇ ਹੋ ਜੀ ਸਫਰੋ ਲਿਸ਼ਕ ਅਲ ਮਾਰੂਫ ਸੈਫਲ ਮਲੂਕ ਮੀਆਂ ਮੁਹੰਮਦ ਬਖਸ਼ ਦੀ ਨੇ ਖੁਦ ਇਸ ਕਿਤਾਬ ਨੂੰ ਲਾਠੀ ਵਿੱਚ ਛੁਪੀ ਤਲਵਾਰ ਕਿਹਾ ਕਿਉਂ ਕਿਹਾ ਕਿਉਂਕਿ ਇਹ ਸਾਰਾ ਕਿੱਸਾ ਅਲੰਪਤੀ ਹੈ ਮਜਾਜ਼ੀ ਰੰਗ ਵਿੱਚ ਹਕੀਕਤ ਦੀ ਗੱਲ ਕੀਤੀ ਗਈ ਹੈ ਮਜਾਜ਼ ਕੀ ਹੈ ਯਾਨੀ ਸੈਫਲ ਮਲੂਕ ਹੈ ਔਰ ਬਦੀਉਲ ਜਮਾਲ ਹੈ ਔਰ ਬਾਕੀ ਸਾਰੀ ਲਵ ਸਟੋਰੀ ਔਰ ਕਿੱਸਾ ਉਹਦੇ ਵਿੱਚ ਜਿੰਨੇ ਵੀ ਬਾਕੀ ਸਾਰੇ ਕਰੈਕਟਰਸ ਨੇ ਸਿਵਾਏ ਇੱਕ ਕਰੈਕਟਰ ਤੋਂ ਸਾਰੇ ਆਮ ਗੋਸ਼ਤ ਗੋਸ਼ਤ ਦੇ ਕਿਰਦਾਰ ਨੇ ਕਿੱਸੇ ਦੇ ਹੀਰੋ ਸੈਫਲ ਮਲੂਕ ਦੀ ਪਰੀ ਬਦੀਉਲ ਜਮਾਲ ਦੀ ਤਲਾਸ਼
असल विच नामुमकिन दा हसूल है, यानी बदीउल जमाल इम्पोसीबल टास्क है, क्योंकि वह इंसान नहीं है, वह परी है, तो दुनिया उत्ते परियां दा कोई वजूद नहीं है। ठीक है जी, इम्पोसीबल क्यों बनी है, क्योंकि उन्हें वेखो ना, हीर सी, रांझा घरों टुरिया हीर तक पहुँच गया, सोहनी सी, सस्सी सी, आम खवातीन सी, औरतां सी, बुढ़िया सी, उत्थों तक पहुँच गया, बदीउल जमाल तो दुनिया से है ही नहीं, फिर वह किवें पहुंचया? पहुँच भी गया, किसे विच पहुँच गया, किवें पहुंचया, या मियां साहब ये तो की मैसेज देना चाहते हैं, असीं वेखने। मतलब है वे कि जो कोई भी मेहनत है, हुण वेखो कि अगर तुसीं इम्पोसीबल टास्क नूं अचीव करना है, अगर तुसीं अनदेखी मंजिल तक पहुँचना है, तो फिर करना की है, शरायत की ने, वो वेख्या नहीं सी उस दिन सुल्तान बाहू का किन्ना आसान मिसरा है कि शौक दा दीवा बाल हनेरे लभी वस्त खड़ाती हुई। अपने हनेरे मन में तू सिर्फ शौक और लगन और जुस्तजू पैदा कर दी, हर गुमशुदा चीज़ तैनू घर बैठे नू मिल जाएगी। इत्थे भी इहो ही है, मेहनत, कोशिश, लगन, अजमो हिम्मत, साबित कदमी, जैदे मुसलसल, इन्हां सारियां चीज़ां नाल किसे मंजिल वल टुरोगे। मुश्किलां, ओकड़ मुश्किल नू कहिंदे ने, तकलीफां, मुश्किलां बर्दाश्त करोगे, आखिरकार मंजिल मकसूद ते पहुँच जाओगे। मतलब की कि मुराद दा हसूल हासिल कर लोगे, जिस तरह सैफल मलूक ने बदीउल जमाल हासिल किया। सैफल मलूक मुसलसल कोशिश, हिम्मत, बहादुरी, मुश्किलां सहंदा, तकलीफां बर्दाश्त करदा, आखिरकार बदीउल जमाल हासिल करने विच कामयाब हो गया। सैफल मलूक की तखलीक का मुहर्रिक है, बड़ा समझण वाला है, है किसी का साइको अनैलिसिस जी सारा, और 100% श्योर और ठीक गल है। शरीफ कुंजाई दी तुहाड़ी किताब जिहड़ी है ना, यह सिलेबस CSS का, ये क्रिटिसिजम दियां किताबां विचों पहली किताब चातियां, उहदे विचों मजमून है 5वां 7वां, मियां मोहम्मद बख्श दी सैफल मलूक का नफसियाती वेरवा, इस तरह करके मजमून का नाम, उहदे विच उन्होंने मियां मोहम्मद बख्श ते सैफल मलूक दास्तान का क्रिटिक सॉरी साइको अनैलिसिस किया है, नफसियाती जायजा पेश किया है, नफसियाती मुहर्रिकात दसे ने कि उन्हें आ किस्सा क्यों लिखिया या उहदा किस्सा किस वजह तो अमर हो गया, मारूफ हो गया। कभी जिंदगी मौका मिले ना, तो तुसी क्रिटिसिजम दियां दो किताबां तुहाडे सिलेबस विच ने, दोनों मास्टरपीस ने, एक पूर्णे किताब और दूसरी चातियां किताब, सारा भी ठीक है, लेकिन वो पहलियां दो जड़ियां ने मास्टरपीस और शाहकार, तीसरे नंबर ते सारा ए जरूर पढ़ना। हुण ते जाहिर है सिलेबस इस वेले ते नहीं टाइम, लेकिन पेपरों तो बाद जरूर इन्हां नूं। पंजाबी दे मारूफ शायर नक्काद शरीफ कुंजाई, शरीफ कुंजाई दी PMS विच जगराते किताब भी शामिल है, वो मैं इंशाला इस हफ्ते करागा रिकॉर्ड, तो फिर तुहानूं सेंड करागा। शरीफ कुंजाई आखते ने जे मियां मोहम्मद बख्श तीन भरावां विचों विचले सन, ऐसा वेखना उन्हों का नफसियाती तजिया किस तरह इन्होंने किया है। मियां मोहम्मद बख्श का एक छोटा भाई से, एक वड्डा भाई से, और दरम्यान वाले से, और इन्हों गिलड़ का मर्ज भी सी। गिलड़ कहते हैं गले का टॉन्सिल जड़े ने फुल जाते हैं, और गला बड़ा बदसूरत जहा लगता है। अच्छा, एक तो है मिंजले दरम्यान वाले होने की वजह तो, और दूसरा इस बीमारी की वजह तो एहसास कमतरी का शिकार हो गए और निगलैक्शन का शिकार हो गए। जरा उन्होंने लिखा ना कि शायद इन्हों बचपन में मतरिया सलूक होया होगा, क्योंकि आम तौर पर देखा गया सब तो छोटा बच्चा या सब तो वड्डा बच्चा ज़्यादा तवज्जो पेरेंट्स की हासिल कर लेता है, दरम्यान वाला इस तरह रह जाता है। उन्हें सारी जिंदगी विआह नहीं किया, अल्लाह अल्लाह करद फिरद टुरद सारी जिंदगी गुजार दी, तो घर जिम्मेदारियों तो आजाद रहे। हुण असीं कह दिंदे हां जी सूफी सी, बड़ा अल्लाह नूं मन्नण वाला सी, इस वास्ते अल्लाह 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 करदा रहा और शादी नहीं की। उन्हें जिहड़ा इहदा नफसियाती जायजा लिया ना, वो बड़ा अहम है। मियां साहब खूबसूरत नहीं सी, जिवें इहनां दी डेट ऑफ बर्थ तुहानूं दसी ना, रीयल है 1907। उस तरह तुसीं इंटरनेट तों इहनां दी तस्वीर वेखो, तो वह भी रीयल देख के तुसीं वेखो, तो कोई ज़्यादा खूबसूरत नहीं है। बाकी जिहड़े साडे शायर ने ना, वारस शाह, बुल्ले शाह, सुल्तान बाहू, बाबा फरीद, वो फिर फर्जी तस्वीर ने, वो मुसवरा ने बनाई दी ने इन्हों के फन सामने रख के, यह असल पेके जी कैमरे नाल बनी हुई।
ਅੱਛਾ ਜੀ, ਇਹਨਾਂ ਦਾ ਕਹਿੰਦੇ ਨੇ ਰਿਸ਼ਤਾ ਆਇਆ ਤੇ ਉਸ ਖਾਤੂਨ ਨੇ ਮੀਆਂ ਸਾਹਿਬ ਨੂੰ ਪਸੰਦ ਨਹੀਂ ਕੀਤਾ, ਇਨਕਾਰ ਕਰ ਦਿੱਤਾ। ਚਲੋ ਕੋਈ ਮਸਲਾ ਨਹੀਂ, ਪਸੰਦ ਨਾ ਪਸੰਦ ਸ਼ਾਦੀ 'ਚ ਹੁੰਦੀ, ਇੱਕ ਨਹੀਂ ਦੂਸਰੀ ਤੀਸਰੀ ਚੌਥੀ ਬੰਦਾ ਵੇਖ ਲਏ। ਲੇਕਿਨ ਉਹੀ ਖਾਤੂਨ ਬਾਅਦ ਵਿੱਚ ਫਿਰ ਮੀਆਂ ਸਾਹਿਬ ਦੀ ਭਾਬੀ ਭਰਜਾਈ ਬਣ ਗਈ। ਹੁਣ ਜਿਸ ਖਾਤੂਨ ਨੇ ਤੁਹਾਨੂੰ ਰਿਜੈਕਟ ਕੀਤਾ ਹੋਵੇ, ਠੀਕ ਹੈ ਜੀ, ਉਹ ਤੁਹਾਡੇ ਸਾਹਮਣੇ ਸਾਰੀ ਜ਼ਿੰਦਗੀ ਰਹੇ, ਤੇ ਫਿਰ ਤੁਸੀਂ ਉਹਦੇ ਸਾਹਮਣੇ ਤੇ ਨਹੀਂ ਟਿਕ ਸਕਦੇ, ਤੁਸੀਂ ਤੇ ਫਿਰ ਅੱਲਾ ਅੱਲਾ ਕਰਨ ਵਾਸਤੇ ਜੰਗਲਾਂ ਵਿੱਚ ਹੀ ਨਿਕਲਣਾ। ਸੋ ਮੀਆਂ ਸਾਹਿਬ ਬਾਰੇ ਵੀ ਕਹਿੰਦੇ ਨੇ ਕਿ ਉਹਨਾਂ ਨਾਲ ਇਹੋ ਹੀ ਹੋਇਆ। ਉਹਨਾਂ ਨੇ ਬਾਅਦ ਵਿੱਚ ਸ਼ਾਦੀ ਦਾ ਖਿਆਲ ਹੀ ਛੱਡ ਦਿੱਤਾ ਔਰ ਘਰਦਾਰੀ ਦੀਆਂ ਜ਼ਿੰਮੇਵਾਰੀਆਂ ਤੋਂ ਜਿਸ ਤਰ੍ਹਾਂ ਉਹਨਾਂ ਨੂੰ ਚਿੜ ਹੋ ਗਈ, ਨਫ਼ਰਤ ਹੋ ਗਈ। ਹੁਣ ਇੱਥੇ ਕੀ ਹੋਏ, ਇੱਥੇ ਹੁਣ ਮੀਆਂ ਸਾਹਿਬ ਦੇ ਇਨਵਰਟਿਡ ਕੌਮਾਂ ਦੇ ਵਿੱਚ ਨਾ, ਸੋਰੀ ਸ਼ਰੀਫ ਖੁੰਜਾਈ ਦਾ ਜ਼ਰਾ ਗੌਰ ਕਰਨਾ ਕੋਟੇਸ਼ਨ ਦੇ ਉੱਤੇ ਕਿ ਉਹਨਾਂ ਦੀ ਵਰਡਿੰਗ 'ਤੇ ਗੌਰ ਕਰਨਾ। ਤੁਸੀਂ ਬੇਸ਼ੱਕ ਸਾਰੀ ਨਾ ਲਿਖਣਾ ਜਾਂ ਆਪਣੇ ਲਫ਼ਜ਼ਾਂ 'ਚ ਇਹਦਾ ਖੁਲਾਸਾ ਲਿਖ ਲੈਣਾ, ਪਰ ਜੇ ਇਹ ਗੱਲ ਵੀ ਨਾ ਹੁੰਦੀ ਤਾਂ ਖਬਰੇ ਮੀਆਂ ਸਾਹਿਬ ਸ਼ਾਇਰ ਵੀ ਨਾ ਹੁੰਦੇ। ਯਾਨੀ ਜੋ ਉਹਨਾਂ ਨੂੰ ਮਹਿਰੂਮੀ ਮਿਲੀ ਬਚਪਨ ਤੋਂ, ਜੋ ਉਹਨਾਂ ਨੂੰ ਨਿਗਲੈਕਸ਼ਨ ਮਿਲੀ, ਉਹਨੇ ਤਾਂ ਉਹਨਾਂ ਨੂੰ ਸ਼ਾਇਰ ਬਣਾ ਦਿੱਤਾ, ਕਿਉਂਕਿ ਸੈਫਲ ਮਲੂਕ ਤੋਂ ਪਹਿਲੇ ਵੀ 8 ਕਿਤਾਬਾਂ ਲਿਖੀ ਦੀਆਂ ਸੀ। ਫਿਰ ਜੋ ਰਿਜੈਕਸ਼ਨ ਮਿਲੀ, ਰਿਜੈਕਟ ਕਰ ਦਿੱਤਾ ਗਿਆ, ਉਹਨੇ ਮੀਆਂ ਸਾਹਿਬ ਨੂੰ ਇੱਕ ਵੱਡਾ ਸ਼ਾਇਰ ਬਣਾ ਦਿੱਤਾ। ਪਰ ਜੇ ਇਹ ਗੱਲ ਵੀ ਨਾ ਹੁੰਦੀ, ਯਾਨੀ ਇਹ ਸਾਰੀਆਂ ਗੱਲਾਂ, ਅਹਿਸਾਸੇ ਕਮਤਰੀ, ਅਹਿਸਾਸੇ ਮਹਿਰੂਮੀ, ਬਚਪਨ ਦੀਆਂ ਮਹਿਰੂਮੀਆਂ, ਔਰ ਫਿਰ ਉਹ ਰਿਜੈਕਸ਼ਨ, ਉਹਨਾਂ ਸਾਰੀਆਂ ਨੇ ਮੀਆਂ ਸਾਹਿਬ ਨੂੰ ਸ਼ਾਇਰ ਬਣਾ ਦਿੱਤਾ। ਖਬਰੇ ਮੀਆਂ ਸਾਹਿਬ ਸ਼ਾਇਰ ਵੀ ਨਾ ਹੁੰਦੇ। ਕਹਿੰਦਾ ਅਗਰ ਉਹਨਾਂ ਦੇ ਮੁਹਰਕਾਤ ਵਿੱਚ ਬਚਪਨ ਦੀਆਂ ਇਹ ਮਹਿਰੂਮੀਆਂ ਵਗੈਰਾ ਨਾ ਹੁੰਦੀਆਂ ਤੇ ਫਿਰ ਉਹ ਸ਼ਾਇਰ ਨਾ ਹੁੰਦਾ। ਯਾਨੀ ਸ਼ਾਇਰੀ ਕਰਨ ਵਾਸਤੇ ਔਰ ਆਲਾ ਸ਼ਾਇਰੀ ਕਰਨ ਵਾਸਤੇ ਤੁਹਾਡੇ ਕੋਈ ਨਾ ਕੋਈ ਰੀਜ਼ਨ, ਕੋਈ ਨਾ ਕੋਈ ਮੁਹਰਕ ਹੋਣਾ ਜ਼ਰੂਰੀ ਹੈ। ਆਪਣਾ ਆਪ ਮਨਵਾਉਣ ਦੀ ਖਾਹਿਸ਼ ਹਰ ਇੱਕ ਵਿੱਚ ਹੁੰਦੀ ਹੈ, ਠੀਕ ਹੈ ਜੀ। ਹਰ ਕਿਸੇ ਦਾ ਹੁੰਦਾ ਕਿ ਮੈਂ ਜਾਣਿਆ ਜਾਵਾਂ, ਪਛਾਣਿਆ ਜਾਵਾਂ, ਮੇਰੀ ਫੈਮਿਲੀ ਹੋਏ, ਮੇਰੇ ਬਾਲ ਬੱਚੇ, ਘਰ ਬਾਰ, ਸਾਰਾ ਕੁਝ ਹੋਏ। ਹੁਣ ਮੀਆਂ ਸਾਹਿਬ ਦਾ ਤੇ ਉਹ ਸੈਟਅਪ ਨਾ ਬਣ ਸਕਿਆ। ਹੁਣ ਉਹ ਕੀ ਕਰਦੇ, ਕੋਈ ਇਸ ਨੂੰ ਕਿਸੇ ਤਰ੍ਹਾਂ ਪੂਰਿਆਂ ਕਰਦਾ, ਕੋਈ ਕਿਸੇ ਤਰ੍ਹਾਂ। ਅੱਛਾ, ਕੋਈ ਕੰਮ ਸਵਾਰ ਕੇ ਤੇ ਕੋਈ ਕੰਮ ਵਿਗਾੜ ਕੇ। ਹੁਣ ਕੰਮ ਵਿਗਾੜ ਕੇ ਕੀ ਸੀ ਕਿ ਜਿਸ ਵੇਲੇ ਆਹ ਵਾਕਿਆ ਪੇਸ਼ ਆਇਆ ਤੇ ਮੀਆਂ ਮੁਹੰਮਦ ਬਖਸ਼ ਆਪਣੇ ਆਪ ਨੂੰ ਗੋਲੀ ਮਾਰ ਦਿੰਦੇ, ਖੁਦਕੁਸ਼ੀ ਕਰ ਲੈਂਦੇ। ਇਹ ਤੇ ਹੁੰਦਾ ਕੰਮ ਵਿਗਾੜ ਕੇ, ਲੇਕਿਨ ਉਹਨਾਂ ਕੰਮ ਵਿਗਾੜਿਆ ਨਹੀਂ, ਬਲਕਿ ਉਹਨਾਂ ਕੰਮ ਸਵਾਰਿਆ। ਸਵਾਰਿਆ ਕਿਵੇਂ, ਜਿਹਨਾਂ ਨੂੰ ਕੋਈ ਜਮਾਂਦਰੂ ਖੋੜ ਹੁੰਦਾ ਹੈ, ਜਮਾਂਦਰੂ ਪੈਦਾਇਸ਼ੀ ਖੋੜ ਫਾਲਟ ਨੁਕਸ, ਉਹ ਆਪਣਾ ਆਪ ਮਨਵਾਉਣ ਲਈ ਨਾਲਦਿਆਂ ਨਾਲੋਂ ਵੱਖਰੀ ਰਾਹ ਕੱਢ ਲੈਂਦੇ। ਹੁਣ ਮੀਆਂ ਸਾਹਿਬ ਨੂੰ ਬਚਪਨ ਤੋਂ ਅਹਿਸਾਸੇ ਮੈਂ, ਅੱਛਾ ਐਡਲਰ ਦੀ ਥਿਊਰੀ ਹੈ ਵਾਲੀ, ਜਿਹੜੀ ਉਹਨੇ ਇੱਥੇ ਐਡਲਰ ਦਾ ਨਾਂ ਨਹੀਂ ਲਿਆ, ਲੇਕਿਨ ਕ੍ਰਿਟਿਸਿਜ਼ਮ ਲਿਖਦੇ ਹੋਏ ਉਹਨੂੰ ਮੀਆਂ ਸਾਹਿਬ ਉੱਤੇ ਅਪਲਾਈ ਕਰ ਦਿੱਤਾ ਹੈ ਕਿ ਜਿਹਨਾਂ ਵਿੱਚ ਕੋਈ ਪੈਦਾਇਸ਼ੀ ਜਿਸਮਾਨੀ, ਕੋਈ ਮਹਿਰੂਮੀ ਹੋਵੇ, ਕੋਈ ਅਹਿਸਾਸੇ ਕਮਤਰੀ ਹੋਏ, ਉਹ ਆਪਣਾ ਆਪ ਮਨਵਾਉਣ ਲਈ ਨਾਲਦਿਆਂ ਨਾਲੋਂ ਅਲੱਗ ਰਸਤਾ ਇਖਤਿਆਰ ਕਰ ਦਿੰਦੇ। ਤੁਸੀਂ ਵੇਖੋ ਹੀਰ ਰਾਂਝੇ ਦੇ ਕਿੱਸੇ ਵਿੱਚ ਕੈਦੋ ਨੇ ਆਪਣੇ ਆਪ ਨੂੰ ਕਿਵੇਂ ਮਨਵਾਇਆ। ਕੈਦੋ ਲੰਗੜਾ ਸੀ, ਠੀਕ ਹੈ, ਉਹਦਾ ਸਾਰੀ ਜ਼ਿੰਦਗੀ ਸ਼ਾਦੀ ਨਹੀਂ ਸੀ ਹੋਈ। ਹੁਣ ਉਹ ਨਹੀਂ ਸੀ ਚਾਹੁੰਦਾ ਕਿ ਕਿਸੇ ਦਾ ਵੀ ਘਰ ਆਬਾਦ ਹੋਏ ਔਰ ਬਾਕੀਆਂ ਦੀ ਵੀ ਸ਼ਾਦੀ ਹੋਏ, ਉਹ ਚਾਹੁੰਦਾ ਸੀ ਸਾਰੇ ਹੀ ਮੇਰੀ ਤਰ੍ਹਾਂ ਹੋ ਜਾਣ। ਉਹਨੂੰ ਬਰਦਾਸ਼ਤ ਹੀ ਨਹੀਂ ਸੀ, ਔਰ ਉਹਦਾ ਆਪਣਾ ਨਹੀਂ, ਉਹਦਾ ਸਾਈਕੋ ਪ੍ਰੋਬਲਮ ਸੀ। ਸੋ ਇਸੇ ਵਾਸਤੇ ਹੀ ਉਹਨੇ ਹੀਰ ਨੂੰ ਰਾਂਝੇ ਨਾਲ ਨਹੀਂ ਮਿਲਣ ਦਿੱਤਾ। ਇਸੇ ਨੂੰ ਸਿਆਣਿਆਂ ਨੇ ਅਖਾਣ ਬਣਾਇਆ ਹੋਇਆ ਹੈ, ਜੇ ਕਾਣੇ ਤੇ ਲੰਗਿਆਂ ਦੀ, ਕਾਣੇ ਯਾਨੀ ਜਿਹਦੀ ਇੱਕ ਅੱਖ ਖਰਾਬ ਹੋਏ ਔਰ ਲੰਗਿਆਂ ਜਿਹਦੀ ਇੱਕ ਲੱਤ ਖਰਾਬ ਹੋਏ। ਰੱਗ ਵੱਖਰੀ ਹੁੰਦੀ ਹੈ, ਯਾਨੀ ਉਹ ਜ਼ਿਆਦਾ ਓਵਰ ਕਲੈਵਰ ਹੁੰਦਾ ਹੈ। ਮੀਆਂ ਸਾਹਿਬ ਵੀ ਸ਼ਾਇਰ ਨਾ ਹੁੰਦੇ ਤੇ ਆਸ ਪਾਸ ਦਿਆਂ ਵਿੱਚ ਉਹਨਾਂ ਦਾ ਮਾਂ ਕਿਸ ਗੱਲੋਂ ਹੁੰਦਾ। ਅੱਛਾ ਜੀ, ਹੁਣ ਮੀਆਂ ਸਾਹਿਬ ਨੂੰ ਮਹਿਰੂਮੀਆਂ ਸੀ, ਉਹਨਾਂ ਨੇ ਆਪਣੀਆਂ ਉਹਨਾਂ ਮਹਿਰੂਮੀਆਂ ਦਾ ਅਜ਼ਾਲਾ ਕਰਨ ਵਾਸਤੇ ਆਪਣੀ ਸ਼ਾਇਰੀ ਵਾਲੇ ਫਨ ਔਰ ਹੁਨਰ ਨੂੰ ਇਸਤੇਮਾਲ ਵਿੱਚ ਲਿਆਂਦਾ ਔਰ ਇੱਕ ਮਾਸਟਰ ਪੀਸ ਤਖਲੀਕ ਕਰ ਦਿੱਤਾ। ਮੀਆਂ ਸਾਹਿਬ ਵੀ, ਅੱਛਾ, ਸ਼ਾਇਰੀ ਨੇ ਇੱਕ ਤੇ ਉਹਨਾਂ ਦਾ ਮਾਣ ਵਧਾਇਆ, ਯਾਨੀ ਉਹਨਾਂ ਦੀ ਉਹ ਸਾਰੀ ਨੈਗੇਟਿਵਿਟੀ ਜਿਹੜੀ ਸੀ, ਉਹ ਸਾਰੀ ਅਹਿਸਾਸੇ ਕਮਤਰੀ ਜਿਹੜੀ ਸੀ, ਉਹਨਾਂ ਨੇ ਸ਼ਾਇਰੀ ਕਰਕੇ, ਸ਼ਾਇਰੀ ਦੇ ਜ਼ਰੀਏ ਆਪਣਾ ਕਥਾਰਸਿਸ ਕਰ ਲਿਆ, ਆਪਣੇ ਅੰਦਰ ਦੀ ਉਹ ਸਾਰੀ ਹਵਾੜ ਭੜਾਸ ਕੱਢ ਮਾਰੀ। ਦੂਜਾ, ਜਮਾਂਦਰੂ ਰੋਗ ਤੋਂ ਪੈਦਾ ਹੋਣ ਵਾਲੀ ਹੀਣਤਾ ਦੀ ਚਿੰਤਾ, ਇਹ ਜਿਹੜਾ ਅਹਿਸਾਸੇ ਕਮਤਰੀ ਹੈ ਉਹਦਾ ਟਰਾਂਸਲੇਟ ਉਹਨੇ ਕੀਤਾ ਹੀਣਤਾ ਦੀ ਚਿੰਤਾ, ਯਾਨੀ ਇਹ ਪੰਜਾਬੀ ਟਰਮ ਸਮਝੋ ਉਹਨੇ ਬਣਾਈ ਹੈ, ਨੂੰ ਬੁਲਾਉਣ ਪਰਚਾਉਣ ਦਾ ਕੰਮ ਕੀਤਾ। ਯਾਨੀ ਸ਼ਾਇਰੀ ਨੇ ਇੱਕ ਤੇ ਉਹਨਾਂ ਦਾ ਮਾਣ ਵਧਾ ਦਿੱਤਾ, ਉਹਨੇ ਆਪਣਾ ਕਥਾਰਸਿਸ ਕਰ ਲਿਆ, ਉਹਨਾਂ ਦੇ ਜਿਹੜੇ ਅੰਦਰ ਮਹਿਰੂਮੀਆਂ ਸੀ ਜਿਹੜੀਆਂ ਬਚਪਨ ਤੋਂ ਚੱਲੀਆਂ ਆ ਰਹੀਆਂ ਸੀ, ਉਹ ਸਾਰੀਆਂ ਖਤਮ ਕਰ ਲਈਆਂ। ਸਾਰੀਆਂ ਦਬੀਆਂ ਘੁੱਟੀਆਂ ਨਫ਼ਰਤਾਂ ਤੇ ਵਡਿਆਈ ਦੀਆਂ ਸਦਰਾਂ ਸ਼ੇਰਾਂ ਦੇ ਰਾਹੀਂ
ਆਪਣੀ ਸਿੱਖ ਤ੍ਰੇਹ ਪੂਰੀ ਕਰਨ ਲੱਗ ਪਈਆਂ। ਯਾਨੀ ਜਿਹੜੀਆਂ ਉਹਨਾਂ ਦੇ ਅੰਦਰ ਸਾਰੀਆਂ ਦਬੀਆਂ ਘੁੱਟੀਆਂ ਮਹਿਰੂਮੀਆਂ ਸੀ ਉਹ ਸ਼ੇਰਾਂ ਦੇ ਜ਼ਰੀਏ ਬਾਹਰ ਨਿਕਲਣ ਲੱਗ ਪਈਆਂ, ਸਾਹਮਣੇ ਆਉਣ ਲੱਗ ਪਈਆਂ ਔਰ ਪੂਰੀਆਂ ਹੋਣ ਲੱਗ ਪਈਆਂ। ਸਾਈਕੈਟ੍ਰਿਸਟ ਕਹਿੰਦੇ ਨੇ ਅਗਰ ਤੁਸੀਂ ਬਹੁਤ ਜ਼ਿਆਦਾ ਟੈਂਸ ਹੋ ਨਾ, ਪਰੇਸ਼ਾਨ ਹੋ ਔਰ ਤੁਸੀਂ ਆਪਣੀ ਉਹ ਪਰੇਸ਼ਾਨੀ ਕਿਸੇ ਨਾਲ ਸ਼ੇਅਰ ਵੀ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਇੱਕ ਕਾਗਜ਼ ਲਓ, ਪੈਨਸਲ ਲਓ, ਉਹਨੂੰ ਪੈਨ ਡਾਊਨ ਕਰ ਲਓ ਆਪਣੀਆਂ ਉਹਨਾਂ ਗੱਲਾਂ, ਔਰ ਕਾਗਜ਼ ਨੂੰ ਵੀ ਬੇਸ਼ੱਕ ਫਾੜ ਕੇ ਬਾਹਰ ਸੁੱਟ ਦਿਓ, ਤੁਸੀਂ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕਰੋਗੇ। ਸੋ ਇਸ ਕਿਸਮ ਦੀ ਥਰਾਪੀ ਮੀਆਂ ਸਾਹਿਬ ਨੇ ਆਪਣੀ ਕੀਤੀ। ਉਹਨਾਂ ਆਪਣਾ ਸਾਰਾ ਇਹ ਵਾਲਾ ਖਤਮ ਕਰਨ ਵਾਸਤੇ ਜਿਹੜਾ ਕਰੈਕਟਰ ਤਖਲੀਕ ਕੀਤਾ ਹੈ, ਜਿਹੜਾ ਹੀਰੋ ਬਣਾਇਆ ਹੈ, ਉਹ ਸਮਝੋ ਮੀਆਂ ਸਾਹਿਬ ਉਹਦੇ ਪਿੱਛੇ ਖੁਦ ਖੜੇ। ਸੈਫਲ ਮਲੂਕ ਉਹਨਾਂ ਨੂੰ ਜਿਹੜੀਆਂ ਮਹਿਰੂਮੀਆਂ ਮਿਲੀਆਂ, ਉਹਨਾਂ ਆਪਣਾ ਹੀਰੋ ਜਿਹੜਾ ਤਿਆਰ ਕੀਤਾ ਹੈ ਜਾਂ ਬਣਾਇਆ ਹੈ ਜਾਂ ਪੇਸ਼ ਕੀਤਾ ਇਸ ਕਿੱਸੇ ਵਿੱਚ, ਉਹਨਾਂ ਦੇ ਬਾਕੀ ਵੀ 8-10 ਕਿੱਸੇ ਨੇ, ਟੋਟਲ 17 ਕਿਤਾਬਾਂ ਨੇ, ਲੇਕਿਨ 8-10 ਖਾਲਸ ਕਿੱਸੇ ਨੇ। ਹੀਰ ਨਾ ਜਾਏ ਸੱਸੀ ਪੁੰਨੂ ਹੈ ਸੋਹਣੀ ਮਹੀਵਾਲ, ਕਿਸੇ ਦਾ ਹੀਰੋ ਇੰਨਾ ਨਹੀਂ ਹਿੱਟ ਹੋਇਆ ਜਿੰਨਾ ਹੋਇਆ ਕਿਹਦਾ ਮਾਇਕ ਆਉਣ ਨਹੀਂ ਡਿਸਟਰਬੈਂਸ ਹੋ ਗਈ ਬਿਲਾਲ, ਠੀਕ ਹੈ ਜੀ। ਕਿਸੇ ਦਾ ਹੀਰੋ ਇੰਨਾ ਮਸ਼ਹੂਰ ਨਹੀਂ ਹੋਇਆ ਜਿੰਨਾ ਸੈਫਲ ਮਲੂਕ ਹੋਇਆ। ਉਹਦੀ ਕੀ ਵਜ੍ਹਾ ਹੈ ਕਿ ਉਹਦੇ ਪਿੱਛੇ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਖੁਦ ਆਪਣਾ ਕਥਾਰਸਿਸ ਕੀਤਾ ਹੈ। ਅੱਛਾ ਜੀ, ਉਤਲਾ ਤੇ ਬੇਸ਼ੱਕ ਜਿੰਨਾ ਮਰਜ਼ੀ ਸ਼ਾਰਟ ਕਰ ਲੈਣਾ, ਇੱਥੋਂ ਜ਼ਰੂਰ ਦੇਖਣਾ ਨਫਸਿਆਤੀ ਤਨਕੀਦ ਦੇ ਮੁਤਾਬਿਕ ਸੈਫਲ ਮਲੂਕ ਦੀ ਤਖਲੀਕ ਦਾ ਮੁਹਰਕ ਮੀਆਂ ਸਾਹਿਬ ਦੇ ਹਾਲਾਤ ਸੀ। ਉਹਨਾਂ ਨੂੰ ਜ਼ਿੰਦਗੀ ਵਿੱਚ ਜੋ ਜੋ ਮਹਿਰੂਮੀਆਂ ਮਿਲੀਆਂ ਉਹਦਾ ਅਜ਼ਾਲਾ ਕਰਨ ਲਈ ਉਹਨਾਂ ਸੈਫਲ ਮਲੂਕ ਲਿਖੀ, ਅਤੇ ਸ਼ਹਿਜ਼ਾਦੇ ਸੈਫਲ ਮਲੂਕ ਦੇ ਇਸਤਾਰੇ ਵਿੱਚ ਆਪਣੇ ਅੰਦਰ ਦੀ ਗੱਲਬਾਤ ਨੂੰ ਲੋਕਾਂ ਨਾਲ ਸਾਂਝਾ ਕੀਤਾ। ਇਸ ਤਰ੍ਹਾਂ ਉਹਨਾਂ ਇਸ ਦਾਸਤਾਨ ਰਾਹੀਂ ਆਪਣੇ ਆਪ ਨੂੰ ਅਮਰ ਕਰ ਦਿਆ। ਮੀਆਂ ਮੁਹੰਮਦ ਬਖਸ਼ ਹੱਥ ਉੱਤੇ ਹੱਥ ਧਰ ਕੇ ਬੈਠੇ ਰਹਿਣ ਨਾਲ, ਯਾਨੀ ਮੁਫ਼ਤ ਵਿੱਚ ਕੁਝ ਹਾਸਿਲ ਨਹੀਂ ਹੁੰਦਾ, ਸਗੋਂ ਲੱਭਣ ਨਾਲ, ਤਲਾਸ਼ ਨਾਲ ਹਰ ਸ਼ੈ ਮਿਲਦੀ ਹੈ, ਜਿਹਦੇ ਵਾਸਤੇ ਹਿੰਮਤ, ਮਿਹਨਤ, ਲਗਨ ਅਤੇ ਸਾਬਿਤ ਕਦਮੀ ਬਹੁਤ ਜ਼ਰੂਰੀ, ਅੱਤ ਬਹੁਤ ਨਹਾਇਤ ਜ਼ਰੂਰੀ। ਉਹਨਾਂ ਇਸ ਤਵੀਲ ਮਸਨਵੀ ਦਾ ਮਫਹੂਮ ਸਿਰਫ ਇੱਕ ਮਿਸਰੇ ਵਿੱਚ ਇੰਤਹਾਈ ਖੂਬਸੂਰਤੀ ਨਾਲ ਇੰਜ ਬਿਆਨ ਕੀਤਾ ਹੈ ਕਿ ਉਹਨਾਂ ਦੀ ਆਖੀ ਗੱਲ ਇੱਕ ਆਲਮਗੀਰ ਸੱਚਾਈ ਦਾ ਰੂਪ ਧਾਰ ਗਈ। ਇਹ ਜੀ ਇੱਕ ਮਿਸਰਾ ਜਿਹਦੀ ਇਹ ਗੱਲ ਹੋਈ ਹੈ ਨਾ, ਯੂਨੀਵਰਸਲ ਟਰੁੱਥ ਹੈ, ਮਸਨਵੀ ਦਾ ਹੁੰਦਾ ਪੂਰਾ ਸ਼ੇਰ ਹੈ, ਉਹਦੇ ਵਿੱਚ ਦੋਨੋਂ ਮਿਸਰੇ ਕਾਫੀਏ ਵਾਲੇ ਹੁੰਦੇ ਨੇ, ਇਹਦੇ ਵਿੱਚ ਸਾਰੀ ਔਰ ਯਾਰੀ ਦੋ ਅਲੱਗ ਅਲੱਗ ਲਫ਼ਜ਼ ਨੇ ਔਰ ਕਾਫੀਆ ਨੇ ਇੱਕੋ ਹੀ ਕਾਫੀਏ ਦੇ ਨੇ। ਉਤਲੇ ਪਹਿਲੇ ਮਿਸਰੇ 'ਚ ਇਨਫੋਰਮੇਸ਼ਨ ਹੈ ਸਿਰਫ, ਇਸੇ ਇਸੇ ਮਿਸਰੇ ਅੰਦਰ ਗਰਜ਼ ਕਿਸੇ ਦੀ ਸਾਰੀ, ਕਹਿੰਦਾ ਇਸੀ ਏਕ ਮਿਸਰੇ ਮੇ, ਯਾਨੀ ਇਹ ਵਾਲੇ ਇਸੀ ਏਕ ਮਿਸਰੇ ਮੇ ਕਿੱਸਾ ਲਿਖਣੇ ਕੀ ਗਰਜ਼, ਕਿੱਸਾ ਲਿਖਣੇ ਕਾ ਮਕਸਦ ਸਾਰਾ ਬਿਆਨ ਕਰ ਦਿੱਤਾ ਗਿਆ ਹੈ। ਉਹ ਕੀ ਹੈ, ਹੁਣ ਇਹਨੂੰ ਬੋਲਡ ਇਸ ਵਾਸਤੇ ਕੀਤਾ ਕਿ ਤੁਸੀਂ ਇਹਨੂੰ ਯਾਦ ਰੱਖੋ। ਵੈਸੇ ਤਾਂ ਤੁਸੀਂ ਇਹਨੂੰ ਪੜ੍ਹੋਗੇ, ਜਿਹਨੇ ਮੀਆਂ ਮੁਹੰਮਦ ਬਖਸ਼ ਦੀ ਸੈਫਲ ਮਲੂਕ ਪੜ੍ਹੀ ਉਹ ਇਹਨੂੰ ਸਮਝੇਗਾ, ਲੇਕਿਨ ਇਹ ਉਹਨਾਂ ਦਾ ਕਮਾਲ ਹੈ ਕਿ ਉਹਨਾਂ ਇੱਕ ਮਿਸਰਾ ਐਸਾ ਲਿਖ ਦਿੱਤਾ, ਹਾਲਾਂਕਿ ਇੱਕ ਮਿਸਰਾ ਇਕੱਲਾ ਮਫਹੂਮ ਨਹੀਂ ਦਿੰਦਾ ਜਦੋਂ ਤੱਕ ਸ਼ੇਰ ਦੇ ਨਾਲ ਦੂਸਰਾ ਮਿਸਰਾ ਨਾ ਰਲੇ, ਲੇਕਿਨ ਉਹਨਾਂ ਦਾ ਕਮਾਲ ਹੈ ਕਿ ਉਹਨਾਂ ਉਤਲੇ ਹੀ ਸਿਰਫ ਇਨਫੋਰਮੇਸ਼ਨ ਦੇ ਦਿੱਤੀ ਹੈ ਕਿ ਜੀ ਥਲਵਾਂ ਮਿਸਰਾ ਪੜ੍ਹੋ, ਥਲਵੇਂ ਮਿਸਰੇ ਵਿੱਚ ਕਿੱਸਾ ਲਿਖਣ ਦੀ ਪੂਰੀ ਵਜੂਹਾਤ ਮੌਜੂਦ ਨੇ। ਅਤੇ ਉਸ ਇੱਕ ਮਿਸਰੇ ਨੂੰ ਉਹਨਾਂ ਐਸਾ ਯੂਨੀਵਰਸਲ ਬਣਾ ਦਿੱਤਾ ਕਿ ਤੁਸੀਂ ਇਹਨੂੰ ਦੁਨੀਆਂ ਦੀ ਜਿਹੜੀ ਮਰਜ਼ੀ ਜ਼ਬਾਨ 'ਚ ਟਰਾਂਸਲੇਟ ਕਰ ਲਓ, ਇਹ ਇੱਕ ਮੋਟੀਵੇਸ਼ਨਲ ਮੈਸੇਜ ਹੈ ਤੁਹਾਡੇ ਵਾਸਤੇ। ਜੋ ਢੂੰਡੇ ਸੋ ਪਾਵੇ ਭਾਈ, ਇਹ ਭਾਈ ਇਹ ਪਿਆਰੇ ਦਸਤੂਰ ਹੈ, ਕੁਦਰਤ ਦਾ ਨਿਜ਼ਾਮ ਹੈ, ਜੋ ਕਰੋ ਲੱਭਣ ਵਾਸਤੇ ਨਿਕਲ ਪੈਂਦਾ ਹੈ, ਜੋ ਢੂੰਡਣ ਵਾਸਤੇ ਕਰੋ ਨਿਕਲ ਪੈਂਦਾ ਹੈ, ਉਹ ਸਭ ਕੁਝ ਪਾ ਲੈਂਦਾ ਹੈ, ਹਾਸਿਲ ਕਰ ਲੈਂਦਾ ਹੈ। ਮੁਫ਼ਤ ਨਹੀਂ ਪਰ ਯਾਰੀ, ਮੁਫ਼ਤ ਮੇਂ ਮਗਰ ਯਾਰੀ ਹਾਥ ਨਹੀਂ ਆਉਂਦੀ। ਮਤਲਬ ਕੀ ਹੈ ਕਿ ਬਦੀਉਲ ਜਮਾਲ ਉਹਨੂੰ ਘਰ ਬੈਠੇ ਨੂੰ ਨਹੀਂ ਸੀ ਮਿਲ ਜਾਣੀ, ਉਹਨੇ ਘਰੋਂ ਨਿਕਲਿਆ। ਉਹ ਤੁਸੀਂ ਖੁਲਾਸਾ ਪੜ੍ਹਿਆ ਇੱਕ ਨੇ ਵਿੱਚੋਂ, ਤੁਹਾਨੂੰ ਅੰਦਾਜ਼ਾ ਹੋਇਆ ਹੋਏਗਾ ਕਿ ਉਹ ਕਿਸ ਕਿਸ ਕਿਸਮ ਦੀਆਂ ਤਕਲੀਫਾਂ ਬਰਦਾਸ਼ਤ ਕਰਦਾ। ਇੱਕ ਤਾਂ ਪਤਾ ਸੀ ਨਾ ਰਾਂਝੇ ਨੂੰ ਕਿ ਹੀਰ ਝੰਗ ਸਿਆਲ ਵਿੱਚ ਰਹਿੰਦੀ, ਉਹ ਆਪਣਾ ਉਹਦੀ ਉਹਨੇ ਮਲਾਹ ਦੀ ਲੁੱਡਣ ਦੀ ਮਿਹਨਤ ਤਰਲਾ ਕੀਤਾ, ਕਿਸ਼ਤੀ 'ਚ ਬੈਠਾ, ਕਿਸ਼ਤੀ 'ਚੋਂ ਦਰਿਆ ਪਾਰ ਕੀਤਾ ਔਰ ਉੱਥੇ ਪਹੁੰਚ ਗਿਆ ਝੰਗ। ਅੱਗੋਂ ਫਿਰ ਉਹਨੇ ਹੀਰ ਮਿਲ ਗਈ, ਹੀਰ ਨਾਲ ਉਹਨੇ ਸੱਚ ਝੂਠ ਬੋਲ ਕੇ ਕਮਿਟਮੈਂਟ ਕਰ ਲਈ, ਉਹਨੂੰ ਆਪਣੇ ਘਰ ਲੈ ਗਈ, ਉਹਨਾਂ ਆਪਣਾ ਨੌਕਰ ਰਖਵਾ ਲਿਆ ਔਰ ਇਸ ਤਰ੍ਹਾਂ ਮੁਲਾਕਾਤਾਂ ਸ਼ੁਰੂ ਹੋ ਗਈ। ਇੱਥੇ ਤਾਂ ਬਦੀਉਲ ਜਮਾਲ 'ਤੇ ਕੋਈ ਵਜੂਦ ਰੱਖਣ ਵਾਲੀ ਸ਼ੈ ਹੀ ਨਹੀਂ ਹੈ, ਉਹ ਤਾਂ ਪਰੀ ਹੈ, ਉਹਦਾ ਕਿਵੇਂ ਪਤਾ ਲੱਗਾ ਉਹਦਾ। ਫਿਰ ਜਿਸ ਤਰ੍ਹਾਂ ਬੰਦਾ ਨਿਕਲ ਪਵੇ ਰਸਤੇ ਵਿੱਚ, ਉਹਨੂੰ ਹਿੰਟਸ ਮਿਲਦੇ ਜਾਂਦੇ ਨੇ, ਉਹਨੂੰ ਫਿਰ ਇਸ਼ਾਰੇ ਮਿਲਦੇ ਜਾਂਦੇ ਨੇ, ਉਹਨੂੰ ਫਿਰ ਰਹਿਨੁਮਾਈ ਮਿਲਦੀ ਜਾਂਦੀ ਔਰ ਉਹਦੇ ਰਸਤੇ ਖੁਦ ਬ ਖੁਦ ਬਣਦੇ ਜਾਂਦੇ ਨੇ।
ਕੁਦਰਤ ਦਾ ਦਸਤੂਰ ਹੈ। ਤੁਸੀਂ ਮਸਲਨ ਇੱਥੋਂ ਅਸੀਂ ਲਾਹੌਰੋਂ ਭਾਵਲਪੁਰ ਡੈਸਟੀਨੇਸ਼ਨ ਤੈਅ ਕਰ ਲਈ ਹੈ, ਮੰਜ਼ਿਲ ਮਿੱਥ ਲਈ ਹੈ ਆਪਣੀ ਕਿ ਮੈਂ ਭਾਵਲਪੁਰ ਜਾਣਾ, ਠੀਕ ਹੈ ਜੀ। ਅਤੇ ਤੁਸੀਂ ਜਿਸ ਵੇਲੇ ਤੁਰ ਪੈਣਾ ਹੈ ਨਾ, ਕੁਦਰਤ ਦਾ ਦਸਤੂਰ ਹੈ ਕਿ ਮੰਜ਼ਿਲ ਨੇ ਤੁਹਾਡੇ ਵੱਲ ਸਫ਼ਰ ਸ਼ੁਰੂ ਕਰ ਦੇਣਾ। ਤੁਸੀਂ ਇੱਕ ਕਦਮ, ਦੋ ਕਦਮ, ਤਿੰਨ ਕਦਮ, ਚਾਰ, ਪੰਜ, ਛੇ, ਸੱਤ, ਗੱਡੀ ਦੇ ਕਿਲੋਮੀਟਰ ਦੋ, ਤਿੰਨ, ਪੰਜ, ਦਸ, ਸੌ, 200, 500, 1200 ਕਿਲੋਮੀਟਰ ਲਾਹੌਰੋਂ ਕਿੰਨਾ ਹੋਏਗਾ ਆ ਜੇ। ਅਤੇ ਜੇ ਘਰ ਹੀ ਬੈਠੇ ਰਹੋ ਤਾਂ ਭਾਵਲਪੁਰ ਨੇ ਟੁਰ ਕੇ ਤੁਹਾਡੇ ਵੱਲ ਨਹੀਂ ਆਉਣਾ, ਤੁਸੀਂ ਟੁਰ ਕੇ ਭਾਵਲਪੁਰ ਵੱਲ ਜਾਣਾ। ਸੋ ਇਹ ਇਹਦਾ ਥੀਮ ਹੈ ਜੀ ਦਾਸਤਾਨ। ਤੀਸਰਾ ਪੁਆਇੰਟ ਸੈਫਲ ਮਲੂਕ ਅਜ਼ਮੋ ਹਿੰਮਤ ਦੀ ਦਾਸਤਾਨ। ਸਾਰੀ ਦਾਸਤਾਨ ਲੰਮਤੀ ਹੈ। ਮੀਆਂ ਸਾਹਿਬ ਨੇ ਹਕੀਕਤ ਦੀ ਗੱਲ ਨੂੰ ਸੈਫਲ ਮਲੂਕ ਦੇ ਕਹਾਣੀ ਦੇ ਮਜਾਜ਼ੀ ਰੰਗ ਵਿੱਚ ਪੇਸ਼ ਕੀਤਾ ਹੈ। ਉਹਨਾਂ ਆਪਣੇ ਅੰਦਰ ਦੇ ਜਜ਼ਬਾਤੋਂ ਅਹਿਸਾਸਾਤ ਦੀ ਤਸਕੀਨ, ਇਹਦੇ ਨਾਲ ਤੁਸੀਂ ਲਫ਼ਜ਼ ਐਡ ਕਰ ਸਕਦੇ ਹੋ ਆਪਣੀਆਂ ਅਹਿਸਾਸੇ ਮਹਿਰੂਮੀ ਦੀ ਤਸਕੀਨ, ਜਜ਼ਬਾਤੋਂ ਅਹਿਸਾਸਾਤ ਅਤੇ ਮਹਿਰੂਮੀਆਂ ਦੀ ਕਮੀਆਂ ਦੀ ਤਸਕੀਨ ਲਈ, ਪੂਰਿਆਂ ਕਰਨ ਲਈ ਸੈਫਲ ਮਲੂਕ ਦਾ ਕਿਰਦਾਰ ਤਖਲੀਕ ਕੀਤਾ, ਜਿਹੜਾ ਦਾਸਤਾਨ ਦਾ ਹੀਰੋ ਹੈ ਅਤੇ ਕਦੀ ਵੀ ਕਿਧਰੇ ਵੀ ਕਿਸੇ ਵੀ ਸੂਰਤ ਹਾਰ ਨਹੀਂ ਮੰਨਦਾ। ਬੜੀ ਨੋਟ ਕਰਨ ਵਾਲੀ ਗੱਲ ਹੈ, ਕਦੀ ਵੀ ਕਿਧਰੇ ਵੀ ਕਿਸੇ ਵੀ ਜਗ੍ਹਾ 'ਤੇ ਔਰ ਕਿਸੇ ਵੀ ਸੂਰਤ 'ਚ ਜੈਸੀ ਮਰਜ਼ੀ ਸਿਚੁਏਸ਼ਨ ਬਣ ਗਈ, ਹਾਰ ਨਹੀਂ ਮੰਨਦਾ। ਜੈਸੇ ਵੀ ਹਾਲਾਤ ਨੇ ਉਹ ਤੇਰ ਕਦਮ ਨਹੀਂ ਰੁਕੇ, ਉਹ ਤੁਰਦਾ ਰਿਹਾ। ਉਹ ਜਿਸਲੇ ਘਰੋਂ ਨਿਕਲਿਆ ਸੀ, ਆਪਣੇ ਮਾਂ ਪਿਓ ਦਾ ਆਸਮ ਬਿਨ ਸਫਵਾਨ ਦਾ ਪੁੱਤਰ ਸੀ, ਪੂਰੀ ਸਲਤਨਤ, ਮਿਸਰ ਦਾ ਬਾਦਸ਼ਾਹ ਦੱਸਦੇ ਨੇ, ਪੂਰੀ ਸਲਤਨਤ ਦਾ ਬਾਦਸ਼ਾਹ ਸੀ, ਇਕਲੌਤਾ ਬੇਟਾ ਸੀ। ਤਰਲੇ ਕੀਤੇ ਸੀ ਪੇਰੈਂਟਸ ਨੇ ਕਿ ਸਾਨੂੰ ਛੱਡ ਕੇ ਨਾ ਜਾ, ਤੂੰ ਤਾਂ ਸਾਡਾ ਦੁਆਵਾਂ ਨਾਲ ਲਿਆ ਹੋਇਆ ਜਾਂ ਹਾਸਿਲ ਕੀਤਾ ਹੋਇਆ ਪੁੱਤਰ ਨੇ, ਲੇਕਿਨ ਉਹਨੇ ਪਰਵਾਹ ਨਹੀਂ ਕੀਤੀ ਪੇਰੈਂਟਸ ਦੀ, ਤੁਰ ਪਿਆ। ਹੁਣ ਬਾਦਸ਼ਾਹ ਦਾ ਪੁੱਤਰ ਸੀ, ਐਸਾ ਬੈਰੀ ਜਹਾਜ਼, ਬੈਰੀ ਬੇੜਾ ਉਹਨੂੰ ਬਣਾ ਕੇ ਦਿੱਤਾ, ਜਿਹਦੇ ਵਿੱਚ ਹਜ਼ਾਰਾਂ ਦੇ ਹਿਸਾਬ ਖਿਦਮਤਗਾਰ ਸੀ, ਫੌਜ ਸੀ, ਅਸਲਾ ਸੀ, ਖਾਣ ਪੀਣ ਦਾ ਮਾਲ ਅਸਬਾਬ ਸੀ। ਤੁਰ ਪਿਆ, ਬੇੜਾ ਸਮੁੰਦਰ 'ਚ ਗਿਆ, ਮਹੀਨਾ, ਦੋ ਮਹੀਨੇ, ਛੇ ਮਹੀਨੇ ਤੱਕ ਤੁਰਦਾ ਰਿਹਾ, ਕੋਈ ਪਤਾ ਨਹੀਂ ਕਿੱਧਰ ਜਾਣਾ, ਸਮਾਨ ਮੁੱਕਣਾ ਸ਼ੁਰੂ ਹੋ ਗਿਆ। ਅਖੀਰ ਅੱਗੇ ਤੂਫਾਨ ਐਸਾ ਆਇਆ, ਪੂਰਾ ਬੇੜਾ ਗਰਕ ਹੋ ਗਿਆ, ਫੌਜ ਮਾਰੀ ਗਈ, ਖਿਦਮਤਗਾਰ ਮਾਰੇ ਗਏ, ਸਭ 72 ਬੰਦੇ ਇੱਕ ਕਿਸ਼ਤੀ ਉੱਤੇ ਬਚ ਗਏ। ਉਹ ਕਿਸ਼ਤੀ ਤੁਰ ਪਈ ਅੱਗੇ, ਫਿਰ ਕੋਈ 2 ਮਹੀਨੇ 3 ਮਹੀਨੇ ਗੁਜ਼ਰੇ, ਉਹ ਜਿਹੜੀਆਂ ਹੁੰਦੀਆਂ ਨਾ ਲਾਈਫ ਬੋਟਸ ਟਾਈਪ ਇਸ ਕਿਸਮ ਦੀਆਂ, ਉਹਦੇ 'ਤੇ ਅੱਗੇ ਗਏ ਕੋਈ 2 ਮਹੀਨੇ 3 ਬਾਅਦ, ਫਿਰ ਐਸਾ ਤੂਫਾਨ ਆਇਆ, ਉਹ ਸਭ ਗਏ, 2 ਬੰਦੇ ਬਚ ਗਏ, ਸੈਫਲ ਮਲੂਕ ਔਰ ਦੂਸਰਾ ਸਾਦ, ਯਾਨੀ ਇੱਕ ਬਾਦਸ਼ਾਹ ਦਾ ਬੇਟਾ ਸੀ ਇਹ ਸੈਫਲ ਮਲੂਕ ਔਰ ਦੂਸਰਾ ਵਜ਼ੀਰ ਦਾ ਬੇਟਾ ਸੀ ਸਾਦ ਨਾਂ ਸੀ ਉਹਦਾ, ਲੇਕਿਨ ਉਹ ਇਕੱਲੇ ਇਕੱਲੇ ਗਏ। ਫਿਰ ਵੀ ਵਾਪਸੀ ਦਾ ਨਹੀਂ ਸੋਚਿਆ, ਅੱਗੇ ਦਾ ਹੀ ਸੋਚਿਆ, ਟੁਰਦੇ ਗਏ ਟੁਰਦੇ ਗਏ, ਕਿਸੇ ਸ਼ਹਿਰੇ ਜ਼ਨਾ ਵਿੱਚ ਪਹੁੰਚ ਗਏ। ਯਾਨੀ ਇਹ ਬੈਰੀਅਰਸ ਨੇ ਸਾਰੇ, ਪਹਿਲਾ ਤੂਫਾਨ, ਦੂਸਰਾ ਤੂਫਾਨ, ਇਹ ਬੈਰੀਅਰ ਹੈ, ਤੁਹਾਡਾ ਰਸਤਾ ਰੋਕਣ ਵਾਲੇ, ਤੁਹਾਡੇ ਰਸਤੇ ਵਿੱਚ ਪੱਥਰ ਕੰਢੇ ਵਿਛਾਉਣ ਵਾਲੇ ਲੋਕ। ਔਰਤਾਂ ਦਾ ਇੱਕ ਸ਼ਹਿਰ ਆ ਗਿਆ ਜਿੱਥੇ ਮਰਦ ਹੈ ਹੀ ਕੋਈ ਨਹੀਂ ਸੀ, ਹੁਣ ਉਹਨਾਂ ਖਾਹਿਸ਼ ਕੀਤੀ ਕਿ ਇੱਕ ਮਰਦ ਸਾਡੇ ਕੋਲ ਹੋਏ ਅਤੇ ਇੱਥੇ ਹੀ ਰਹਿ ਜਾਏ। ਉਸ ਸ਼ਿਕੰਜੇ ਵਿੱਚੋਂ ਨਿਕਲਿਆ, ਯਾਨੀ ਦੱਸਿਆ ਗਿਆ ਇੱਥੇ ਕਿ ਮਕਰੋ ਫਰੇਬ ਵਿੱਚ ਔਰਤਾਂ ਸਭ ਤੋਂ ਜ਼ਿਆਦਾ ਨੇ, ਲੇਕਿਨ ਉਹ ਵੀ ਉਹਨੂੰ ਟਰੈਪ ਨਹੀਂ ਕਰ ਸਕਦੀ। ਉੱਥੋਂ ਵੀ ਨਿਕਲ ਗਿਆ ਅੱਗੇ, ਫਿਰ ਤੁਰਦਾ ਗਿਆ, ਫਿਰ ਇੱਕ ਸ਼ਹਿਜ਼ਾਦੀ ਕੋਈ ਦੇਵ ਦੀ ਕੈਦ ਵਿੱਚ ਸੀ, ਉਹ ਸ਼ਾਹਪਾਲ ਜਾਂ ਕੀ ਨਾਂ ਹੈ, ਉਹ ਵੀ ਦੇਵ ਸੀ, ਉਹਨੂੰ ਆਜ਼ਾਦ ਕਰਵਾਇਆ ਔਰ ਉਹਨੇ ਫਿਰ ਕਲੂ ਦਿੱਤਾ ਕਿ ਉਹ ਬਦੀਉਲ ਜਮਾਲ ਨੂੰ ਜਾਣਦੀ। ਅਖੀਰ ਉਸ ਕਲੂ ਦੀ, ਯਾਨੀ ਕੀ ਮਤਲਬ ਹੈ ਕਿ ਤੁਸੀਂ ਰਸਤੇ ਵਿੱਚ ਅਗਰ ਲੋਕਾਂ ਵਾਸਤੇ ਸਹੂਲਤਾਂ ਅਤੇ ਆਸਾਨੀਆਂ ਪੈਦਾ ਕਰੋਗੇ ਨਾ, ਤਾਂ ਫਿਰ ਅੱਲਾਹ ਤਾਲਾ ਤੁਹਾਡਾ ਵੀ ਰਸਤਾ ਬਣਾਉਂਦਾ ਜਾਂਦਾ। ਉੱਥੇ ਪਹੁੰਚ ਗਏ, ਯਾਨੀ ਇਹ ਮੁਖਤਸਰ ਹੈ ਕਿ ਅਖੀਰ ਬਦੀਉਲ ਜਮਾਲ ਤੱਕ ਪਹੁੰਚ ਗਏ, ਐਂਡ 'ਚ ਜਾ ਕੇ ਉਧਰੋਂ ਸਾਧ ਵੀ ਪਹੁੰਚ ਗਿਆ, ਯਾਨੀ ਦੋਨਾਂ ਨੇ ਇਕੱਲਿਆਂ ਇਕੱਲਿਆਂ ਨੇ ਐਫਰਟ ਕੀਤੀ ਔਰ ਮੰਜ਼ਲੇ ਮਕਸੂਦ 'ਤੇ ਪਹੁੰਚ ਗਏ। ਇਹਨੇ ਬਦੀਉਲ ਜਮਾਲ ਨਾਲ ਸ਼ਾਦੀ ਕੀਤੀ ਔਰ ਉਹਨੇ ਉਹਦੀ ਸਹੇਲੀ ਨਾਲ ਸ਼ਾਦੀ ਕੀਤੀ ਔਰ ਦੋਨੋਂ ਵਿਆਹ ਕੇ ਮਿਸਰ ਵਾਪਸ ਲਿਆ। ਇਹ ਮਤਲਬ ਤੁਹਾਨੂੰ ਸ਼ਾਰਟ ਕਰ ਦਿੱਤਾ, ਉਹ ਮੀਆਂ ਸਾਹਿਬ ਨੇ ਤਾਂ 19,000 18,000 ਲਾਈਨਾਂ ਵਿੱਚ ਬਿਆਨ ਕੀਤਾ। ਕੀ ਮਕਸਦ ਹੈ, ਸੈਫਲ ਮਲੂਕ ਕੈਸਾ ਕਰੈਕਟਰ ਹੈ, ਮੀਆਂ ਸਾਹਿਬ ਤਰ੍ਹਾਂ ਨਹੀਂ ਹੈ ਕਿ ਉਹ ਨਿਗਲੈਕਸ਼ਨ ਔਰ ਮਹਿਰੂਮੀ ਦੀ ਵਜ੍ਹਾ ਤੋਂ ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਮਤਲਬ ਖਾਮੋਸ਼ ਹੋ ਗਏ ਔਰ ਪਹਾੜਾਂ ਵੱਲ ਔਰ ਜੰਗਲਾਂ ਵੱਲ ਨਿਕਲ ਗਏ। ਨੋ, ਉਹਨਾਂ ਨੇ ਆਪਣੀ ਜਿਹੜੀ ਉਹ ਮਹਿਰੂਮੀ ਸੀ ਉਹਦੇ ਵਾਸਤੇ ਸੈਫਲ ਮਲੂਕ ਦਾ ਜਿਹੜਾ ਕਰੈਕਟਰ ਪੇਂਟ ਕੀਤਾ ਨਾ, ਉਹਨੂੰ ਉਹਨੇ ਕਿਤੋਂ ਵੀ ਡਿਸਅਪੁਆਇੰਟ ਨਹੀਂ ਹੋਣ ਦਿੱਤਾ, ਮਹਿਰੂਮ ਨਹੀਂ ਹੋਣ ਦਿੱਤਾ। ਉਹ ਕਦੀ ਵੀ ਕਿਧਰੇ ਵੀ ਕਿਸੇ ਵੀ ਸੂਰਤ ਹਾਰ ਨਹੀਂ ਮੰਨਦਾ ਅਤੇ ਆਖਿਰ ਆਪਣੀ ਮੰਜ਼ਿਲ 'ਤੇ ਪਹੁੰਚ ਕੇ ਦਮ ਲੈਂਦਾ। ਸੈਫਲ ਮਲੂਕ ਸ਼ਹਿਜ਼ਾਦਾ ਇੱਕ ਨਾ ਜਿਨਸ, ਯਾਨੀ ਇਨਸਾਨ ਨਹੀਂ ਹੈ, ਪਰੀ ਬਦੀਉਲ ਜਮਾਲ ਉੱਤੇ ਆਸ਼ਕ ਹੈ, ਯਾਨੀ ਨਾ ਜਿਨਸ ਤੋਂ ਮੁਰਾਦ ਹੈ ਕਿ ਇਹ ਇੰਪੋਸੀਬਲ ਟਾਸਕ ਹੈ, ਨਾਮੁਮਕਿਨ ਹੈ। ਇਨਸਾਨ ਅਤੇ ਪਰੀ ਦਾ ਰਿਸ਼ਤਾ, ਤਾਲੁਕ, ਮਫੂਕੁਲ ਫਿਤਰਤ, ਇਹਨੂੰ ਸੁਪਰ ਨੇਚਰਲ ਕਹਿੰਦੇ ਨੇ, ਯਾਨੀ ਨੇਚਰ ਦੇ ਅਗੇਂਸਟ ਹੈ, ਅਕਲ ਤਸਲੀਮ ਨਹੀਂ ਕਰਦੀ। ਪਰ ਇਹ ਸਾਰੀ ਕਹਾਣੀ ਰਾਹੀਂ ਮੀਆਂ ਸਾਹਿਬ ਨੇ ਦੱਸਣਾ ਚਾਹਿਆ ਕਿ ਜੇ ਇਨਸਾਨ ਹਿੰਮਤ, ਹੌਸਲੇ, ਬਹਾਦਰੀ, ਦਲੇਰੀ ਸਾਬਿਤ ਕਰਨੀ
ਤੇ ਜੋਸ਼ੋ ਖਰੋਸ਼ ਨਾਲ ਮੁਸ਼ਕਲਾਂ ਤਕਲੀਫਾਂ ਤੇ ਰੁਕਾਵਟਾਂ ਦਾ ਮੁਕਾਬਲਾ ਕਰਦਾ ਟੁਰਦਾ ਰਹੇ ਤੇ ਆਖਰਕਾਰ ਮੰਜ਼ਲ ਤੇ ਪਹੁੰਚ ਜਾਂਦਾ ਜਿਵੇਂ ਸੈਫਲ ਮਲੂਕ ਆਪਣੀ ਮਹਿਬੂਬਾ ਬਦੀਉਲ ਜਮਾਲ ਨੂੰ ਜਾ ਮਿਲਿਆ। ਸ਼ੇਰ ਵੇਖੋ, ਸੈਫ ਮਲੂਕ, ਹੁਣ ਇੱਥੇ ਉਹਨੇ ਸੈਫਲ ਮਲੂਕ ਨਹੀਂ ਲਾਇਆ, ਸ਼ਾਇਰ ਦੀ ਮਰਜ਼ੀ। ਸੈਫ ਮਲੂਕ ਪਰੀ ਰਲ ਬੈਠੇ ਨਾਲ ਮੁਹੱਬਤ ਦਿਲ ਦੀ, ਸੈਫ ਮਲੂਕ ਔਰ ਪਰੀ ਬਦੀਉਲ ਜਮਾਲ ਇਕੱਠੇ ਹੋ ਗਏ, ਰਲ ਗਏ, ਇਕੱਠੇ ਮਿਲ ਗਏ, ਬਹਿ ਗਏ। ਕਿਉਂ? ਕਿਉਂਕਿ ਉਹਨਾਂ ਦੀ ਦਿਲ ਦੀ ਮੁਹੱਬਤ, ਲਗਨ, ਜੁਸਤਜੂ ਸੱਚੀ ਸੀ। ਕਹਾਣੀ ਸ਼ੁਰੂ ਕਿਵੇਂ ਹੁੰਦੀ ਹੈ? ਜਿਸ ਵੇਲੇ ਆ ਜਵਾਨ ਹੁੰਦਾ, 18-19 ਸਾਲ ਉਮਰ ਹੁੰਦੀ ਹੈ, ਅਤੇ ਇਹਦਾ ਅੱਬਾ ਇਹਨੂੰ ਇੱਕ ਅੰਗੂਠੀਆਂ, ਦੋ ਅੰਗੂਠੀਆਂ ਗਿਫਟ ਕਰਦਾ ਹੈ। ਔਰ ਉਹਨਾਂ ਅੰਗੂਠੀਆਂ ਵਿੱਚੋਂ ਕੋਈ ਇਹਨਾਂ ਦੀਆਂ ਖਾਨਦਾਨੀ ਹੁੰਦੀਆਂ ਨੇ, ਕੁਦਰਤੀ ਤੌਰ 'ਤੇ ਦੋ ਇਮੇਜ ਹੁੰਦੇ ਨੇ, ਦੋ ਤਸਵੀਰਾਂ ਹੁੰਦੀਆਂ ਨੇ। ਇੱਕ ਸੈਫਲ ਮਲੂਕ ਦੀ ਆਪਣੀ ਹੁੰਦੀ ਹੈ, ਔਰ ਦੂਸਰੀ ਉਹ ਚਿਹਰਾ ਹੁੰਦਾ ਜਿਹਦਾ ਨਾਮ ਬਦੀਉਲ ਜਮਾਲ। ਲੇਕਿਨ ਇਹ ਨਹੀਂ ਪਤਾ ਹੁੰਦਾ ਕਿ ਉਹ ਦੁਨੀਆ ਦੇ ਕਿਹੜੇ ਕੋਨੇ ਵਿੱਚ, ਬਸ ਉਹ ਇਮੇਜ ਲੈ ਕੇ ਅਤੇ ਉਹ ਘਰੋਂ ਨਿਕਲ ਪੈਂਦਾ। ਜਿਸ ਚੀਜ਼ ਨੂੰ ਲੋੜਨ ਚਲੀਏ, ਇਹ ਹੁਣ ਹੈ ਸੈਫ ਮਲੂਕ ਤੋਂ ਮੁਰਾਦ, ਤੁਸੀਂ ਇੱਥੇ ਜਿਹੜਾ ਆਪਣੇ ਆਪ ਨੂੰ ਸਮਝ ਲਓ, ਅਤੇ ਬਦੀਉਲ ਜਮਾਲ ਪਰੀ ਤੋਂ ਮੁਰਾਦ ਆਪਣਾ PMS ਅਤੇ CSS ਨੂੰ ਸਮਝ ਲਓ, ਅਤੇ ਬਸ ਫਿਰ ਉਹਦੇ ਮੁਤਾਬਿਕ ਡਟ ਜਾਓ, ਦਿਨ ਰਾਤ ਇੱਕ ਕਰ ਲਓ, ਅਤੇ ਇਨਸ਼ਾਅੱਲਾ ਕੋਈ ਵਜ੍ਹਾ ਨਹੀਂ ਹੈ ਕਿ ਬੰਦਾ ਟਾਰਗੇਟ ਅਚੀਵ ਨਾ ਕਰ ਸਕੇ। ਕਿਉਂਕਿ ਯੂਨੀਵਰਸਲ ਰੂਲ ਹੈ, ਕੁਦਰਤ ਦਾ ਦਸਤੂਰ ਹੈ, ਜਿਸ ਚੀਜ਼ ਨੂੰ ਲੋੜਨ ਚੜੀਏ, ਜਿਸ ਚੀਜ਼ ਨੂੰ ਤਲਾਸ਼ ਕਰਨਾ, ਲੋੜਨਾ ਹੁੰਦਾ ਚਾਹਨਾ, ਢੂੰਡਣਾ, ਤਲਾਸ਼ ਕਰਨਾ, ਲੋੜਨ ਚੜੀਏ ਯਾਨੀ ਲੱਭਣ ਵਾਸਤੇ ਚੜੀਏ, ਨਿਕਲ ਪਈਏ, ਘਰੋਂ ਨਿਕਲ ਪਈਏ, ਸਫ਼ਰ ਸ਼ੁਰੂ ਕਰ ਦਈਏ, ਓੜਕ ਆਖਿਰਕਾਰ ਇੱਕ ਦਿਨ ਮਿਲਦੀ, ਆਖਿਰਕਾਰ ਬੰਦਾ ਉਹ ਹਾਸਿਲ ਕਰਕੇ ਹੀ ਵਾਪਸ ਆਉਂਦਾ। ਅੱਛਾ ਜੀ, ਕੁਛ ਲੋਕਾਂ ਕਿਹਾ ਕਿ ਨਹੀਂ ਜੀ ਇਹ ਵਾਲਾ ਤਾਂ ਨਹੀਂ ਹੈ, ਸਭ ਝੂਠ ਹੈ, ਇਹ ਸੱਚ ਹੈ। ਉਹ ਕੀ, ਉਹ ਅਸਲ 'ਚ ਉਹ ਸੂਫੀ ਮਾਇੰਡ, ਸੂਫੀਆਨਾ ਅਪਰੋਚ ਰੱਖਣ ਵਾਲੇ ਬੰਦੇ ਸੀ। ਉਹਨਾਂ ਕਿਹਾ ਕਿ ਮੀਆਂ ਮੁਹੰਮਦ ਬਖਸ਼ ਤਾਂ ਸੂਫੀ ਸੀ, ਇਹ ਸਾਈਕੋ ਅਨੈਲਿਸਿਸ ਜਿਹੜਾ ਕਰਨ ਵਾਲੇ ਨੇ, ਤੁਹਾਨੂੰ ਪਤਾ ਜਿਹੜੀ ਪਿਛਲੀ 20ਵੀਂ ਸਦੀ ਗੁਜ਼ਰੀ ਔਰ 19ਵੀਂ ਸਦੀ, ਇਹਦੇ ਵਿੱਚ ਸਭ ਤੋਂ ਵੱਡਾ ਇਨਕਲਾਬ ਹੈ ਦੁਨੀਆ ਵਿੱਚ। ਇੱਕ ਪੈਨਸਲੀਨ ਦੀ ਇਜਾਦ ਜਿਹੜੀ, ਔਰ ਦੂਸਰਾ ਜਿਹੜਾ ਨਫਸਿਆਤ ਦਾ ਇਲਮ ਵਜੂਦ ਵਿੱਚ ਆਇਆ, ਐਡਲਰ ਔਰ ਯੂੰਗ, ਇਹ ਜਿਹੜੇ 3-4 ਵੱਡੇ ਵੱਡੇ ਨਾਂ ਗੁਜ਼ਰੇ ਨੇ, ਪੂਰੇ ਬੰਦੇ ਦਾ ਮਤਲਬ ਉਹ ਕੀ ਕਹਿੰਦੇ ਨੇ ਉਹਨੂੰ ਸੈਸ਼ਨ ਕਰਦੇ ਨੇ, ਸਾਈਕੋਥਰਾਪਿਸਟ ਜਿਹੜੇ ਹੁੰਦੇ ਨੇ, ਅਤੇ ਤੁਹਾਡਾ ਅੰਦਰ ਪੂਰਾ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖ ਦਿੰਦੇ ਨੇ। ਜਿਸ ਚੀਜ਼ ਨੂੰ ਲੋੜਨ ਚੜੀਏ, ਆਖਿਰਕਾਰ ਉਹ ਮਿਲ ਜਾਂਦੀ ਹੈ ਬੰਦਾ ਨੂੰ ਲੈ ਕੇ ਹੀ ਦਮ। ਅੱਛਾ, ਉਹ ਦੂਸਰੇ ਕਹਿੰਦੇ ਜੀ ਨਹੀਂ, ਇਹ ਮੀਆਂ ਸਾਹਿਬ ਦਾ, ਇਹ ਤਾਂ ਨਫਸਿਆਤੀ ਤਨਕੀਦ ਵਾਲਿਆਂ ਨੇ ਤਾਂ ਮੀਆਂ ਸਾਹਿਬ 'ਤੇ ਬਲੇਮ ਲਾ ਦਿੱਤਾ ਹੈ, ਇਲਜ਼ਾਮ ਲਾ ਦਿੱਤਾ ਹੈ, ਮੀਆਂ ਸਾਹਿਬ 'ਤੇ ਅੱਲਾਹ ਵਾਲੇ ਬੰਦੇ ਸੀ ਜੇ ਉਹ, ਅਤੇ ਬਈ ਮੀਆਂ ਸਾਹਿਬ ਨੇ ਕਿਹੜਾ ਮਨਾ ਕੀਤਾ ਕਿ ਇਸ ਦਾਸਤਾਨ ਦਾ ਤੁਸੀਂ ਦੂਸਰਾ ਮਤਲਬ ਨਹੀਂ ਕੱਢ ਸਕਦੇ, ਦੂਸਰਾ ਮਤਲਬ ਕੱਢ ਲਓ। ਉਹ ਕਹਿੰਦੇ ਨੇ ਕਿ ਮੀਆਂ ਮੁਹੰਮਦ ਬਖਸ਼ ਨੇ ਸੈਫਲ ਮਲੂਕ ਸ਼ਹਿਜ਼ਾਦੇ ਦੇ ਇਸਤਾਰੇ ਵਿੱਚ, ਇਸਤਾਰਾ ਮੈਟਾਫਰ, ਆਪਣੇ ਅੰਦਰ ਦੀ ਰੂਹਾਨੀ ਵਾਰਦਾਤ ਬਿਆਨ ਕੀਤੀ ਹੈ। ਯਾਨੀ ਇਹ ਜਿਹੜਾ ਸਾਰਾ ਪਰੀ ਬਦੀਉਲ ਜਮਾਲ ਨੂੰ ਹਾਸਿਲ ਕਰਨ ਵਾਲਾ ਸਾਰਾ ਸੀਨ ਹੈ ਨਾ, ਇਹ ਉਹਨਾਂ ਦੀਆਂ ਬੁਨਿਆਦੀ ਤੌਰ 'ਤੇ ਆਪਣੀਆਂ ਐਫਰਟਸ ਔਰ ਕੋਸ਼ਿਸ਼ਾਂ ਦਾ ਸਿੰਬਲ ਹੈ, ਕਹਿੰਜ ਕਹਿ ਲਓ। ਯਾਨੀ ਉਹਨਾਂ ਨੇ ਮਹਿਬੂਬੇ ਹਕੀਕੀ ਯਾਨੀ ਅੱਲਾਹ ਤਾਲਾ ਤੱਕ ਪਹੁੰਚਣ ਵਾਸਤੇ ਤਸਵਫ ਦੇ ਰਸਤੇ ਉੱਤੇ ਟੁਰਦੇ ਹਨ, ਜੋ ਜੋ ਤਕਲੀਫਾਂ ਬਰਦਾਸ਼ਤ ਕੀਤੀਆਂ, ਇਹ ਸਾਰੀਆਂ ਉਹਨਾਂ ਨੇ ਅਲਾਮਤੀ ਹਵਾਲੇ ਨਾਲ ਬਿਆਨ ਕੀਤੀਆਂ ਨੇ। ਜਾਂ ਹੋ ਸਕਦਾ ਹੈ ਤਸਵਫ ਦੀਆਂ ਮੰਜ਼ਲਾਂ ਤੈਅ ਕਰਦਿਆਂ ਹੋਇਆਂ ਹਕੀਕਤ ਅਤੇ ਅਜ਼ਲੀ ਯਾਨੀ ਇਸ਼ਕ ਹਕੀਕੀ ਤਿਕਰ ਅਪਣਨ ਲਈ ਪੇਸ਼ ਆਉਣ ਵਾਲੀਆਂ ਮੁਸ਼ਕਲਾਂ ਅਤੇ ਰਿਆਜ਼ਤਾਂ ਦਾ ਬਿਆਨ ਹੀ ਉਹਨਾਂ ਦੀ ਦਾਸਤਾਨ ਸਫ਼ਰ ਉਲਿਸ਼ ਕੇ। ਠੀਕ ਹੈ, ਅਸੀਂ ਮੰਨ ਲੈਂਦੇ ਹਾਂ। ਸ਼ੇਰ ਵੇਖੋ, ਹਰ ਬੈਤੇ ਵਿੱਚ ਰਮਜ਼ ਫਕਰ ਦੀ, ਹੁਣ ਉਹਨਾਂ ਨੇ ਇਹ ਸ਼ੇਰ ਕੋਟ ਕੀਤੇ ਨੇ ਆਪਣੀ ਗੱਲ ਨੂੰ ਜਸਟੀਫਾਈ ਕਰਨ ਵਾਸਤੇ। ਉਹ ਕਹਿੰਦੇ ਨੇ ਵੇਖੋ, ਮੀਆਂ ਮੁਹੰਮਦ ਬਖਸ਼ ਕਹਿੰਦਾ ਹੈ ਕਿ ਹਰ ਬੈਤ ਵਿੱਚ, ਹਰ ਸ਼ੇਰ ਵਿੱਚ ਫਕੀਰੀ ਰਮਜ਼ੇ, ਫਕਰ ਦੀ ਰਮਜ਼ੇ, ਦਰਵੇਸ਼ਾਂ ਦੀ ਰਮਜ਼ੇ, ਯਾਨੀ ਇਸ਼ਕ ਹਕੀਕੀ ਦਾ ਰੰਗ ਹੈ। ਜੇ ਤੁਧ ਸਮਝ ਅੰਦਰ ਦੀ, ਅਗਰ ਤੂੰ ਸ਼ੇਰਾਂ ਨੂੰ ਉਹਨਾਂ ਦੇ ਪੋਸ਼ੀਦਾ ਮਾਇਨੀਆਂ ਵਿੱਚ ਸਮਝਣ ਦੀ ਇਸਤਤਾਤ ਰੱਖਣਾ ਹੈ, ਤਾਕਤ ਰੱਖਣਾ ਹੈ, ਅਤੇ ਹਰ ਸ਼ੇਰ ਵਿੱਚ ਫਕਰ ਦੀ ਰਮਜ਼ ਮੌਜੂਦ ਹੈ। ਗੱਲ ਸੁਣਾ ਮੁਹੰਮਦ ਬਖਸ਼ ਆਸ਼ਿਕ ਅਤੇ ਦਿਲ ਬਰ ਦੀ, ਇਹ ਮੀਆਂ ਮੁਹੰਮਦ ਬਖਸ਼ ਤੂੰ ਇਹ ਸਮਝ ਕੇ ਇਹ ਆਸ਼ਿਕ ਅਤੇ ਦਿਲ ਬਰ ਦੀ ਗੱਲਬਾਤ, ਯਾਨੀ ਇਹ ਸੈਫਲ ਮਲੂਕ ਅਤੇ ਬਦੀਉਲ ਜਮਾਲ ਨਹੀਂ ਬਲਕਿ ਆਸ਼ਿਕ ਯਾਨੀ ਮੀਆਂ ਮੁਹੰਮਦ ਬਖਸ਼ ਅਤੇ ਦਿਲ ਬਰ ਯਾਨੀ ਅੱਲਾਹ ਤਾਲਾ ਦੀ ਗੱਲ ਹੈ, ਇਸ਼ਕ ਹਕੀਕੀ ਦੀ ਗੱਲ ਐਂ ਕਹਿ ਲਓ। ਇਸ਼ਕ ਮੁਹਾਰ ਫੜੀ ਹੱਥ ਪੱਕੀ, ਇਸ਼ਕ ਨੇ ਮੇਰੀ ਮੁਹਾਰ, ਲਗਾਮ ਨੂੰ ਕਹਿੰਦੇ ਨੇ, ਨਕੇਲ ਨੂੰ ਵੀ ਕਹਿੰਦੇ ਨੇ, ਦੋਨੋਂ ਇੱਕੋ ਲਫ਼ਜ਼ ਨੇ, ਮੁਹਾਰ ਨਕੇਲ। ਜਾਨਵਰ ਜਿਹੜੇ ਜ਼ਿਆਦਾ ਜ਼ੋਰ ਵਾਲੇ ਹੁੰਦੇ ਨਾ, ਬੈਲ ਜਿਵੇਂ ਹੁੰਦੇ ਨੇ,
ਉਹਨਾਂ ਦੇ ਕੰਨ ਨੱਕ ਵਿੱਚ ਸੁਰਾਖ ਕਰਕੇ ਡੋਰੀ ਗੁਜ਼ਾਰ ਦਿੰਦੇ ਨੇ, ਰੱਸੀ ਗੁਜ਼ਾਰ ਦਿੰਦੇ ਨੇ, ਔਰ ਫਿਰ ਉਹਦੇ ਤੋਂ ਜਾਨਵਰ ਨੂੰ ਕਾਬੂ ਕਰਦੇ ਨੇ। ਜਾਂ ਫਿਰ ਆ ਜਿਹੜੇ ਬਾਰਦਾਰੀ ਵਾਲੇ ਜਾਨਵਰ ਆ, ਜਿਹੜੇ ਘੋੜੇ ਵਗੈਰਾ ਜਿਹਨਾਂ ਨੂੰ ਟਾਂਗਿਆਂ ਵਿੱਚ ਜੋਇਆ ਹੁੰਦਾ, ਉਹਨਾਂ ਨੂੰ ਚਲਾਉਣ ਵਾਸਤੇ ਨਾ, ਰਾਈਟ ਲੈਫਟ ਔਰ ਸਾਰਾ ਕੰਟਰੋਲ ਕਰਨ ਵਾਸਤੇ ਉਹਨਾਂ ਨੂੰ ਇਹ ਨਕੇਲ ਪਾਈ ਜਾਂਦੀ। ਇਸ਼ਕ ਮੁਹਾਰ ਫੜੀ ਹੱਥ ਪੱਕੀ, ਇਸ਼ਕ ਨੇ ਮੇਰੀ ਲਗਾਮ ਆਪਣੇ ਹੱਥ ਵਿੱਚ ਪੱਕੀ ਲੈ ਲਈ। ਜਿਵੇਂ ਉੱਥੇ ਅਸੀਂ ਕੱਲ੍ਹ ਪੜ੍ਹਿਆ ਸੀ ਨਾ, ਉਹਨੇ ਸ਼ਾਹ ਅਨਾਇਤ ਕੁੰਡੀਆਂ ਪਾਈਆਂ, ਲੁੱਕ ਛੁੱਪ ਖਿੱਚਦਾ ਡੋਰ, ਸ਼ਾਹ ਅਨਾਇਤ ਨੇ ਮੈਨੂੰ ਕੁੰਡੀ ਪਾ ਕੇ, ਜਿਵੇਂ ਮੱਛੀ ਫੜਨ ਵਾਸਤੇ ਕੁੰਡੀ ਲਾਈ ਜਾਂਦੀ ਹੈ, ਉਸ ਤਰ੍ਹਾਂ ਕੁੰਡੀ ਵਿੱਚ ਮੈਨੂੰ ਪਾ ਕੇ ਤੇ ਹੁਣ ਕਿਤੇ ਛੁੱਪ ਕੇ ਮੇਰੀ ਡੋਰ ਖਿੱਚ ਰਿਹਾ ਔਰ ਮੈਨੂੰ ਆਪਣੇ ਮੁਤਾਬਿਕ ਚਲਾ ਰਿਹਾ। ਤੇ ਕਹਿੰਦਾ ਇਸ਼ਕ ਨੇ ਮੇਰੀ ਲਗਾਮ ਮੈਨੂੰ ਆਪਣੇ ਹੱਥ ਵਿੱਚ ਕਰ ਲਿਆ ਹੈ, ਆਪਣੇ ਮੁਤਾਬਿਕ ਚਲਾ ਰਿਹਾ। ਜੰਗਲ ਜੂ ਫਿਰਾਂਦਾ, ਔਰ ਜੰਗਲਾਂ ਵਿੱਚ ਫਿਰਾ ਰਿਹਾ। ਤੁਹਾਨੂੰ ਦੱਸਿਆ ਨਾ, 12 ਸਾਲ ਤੱਕ ਮੀਆਂ ਮੁਹੰਮਦ ਜੰਗਲਾਂ ਵਿੱਚ ਫਿਰਦੇ ਰਹੇ। ਪੂਰਾ ਕਸ਼ਮੀਰ ਆਜ਼ਾਦ ਕਸ਼ਮੀਰ ਦਾ ਇਲਾਕਾ ਜਿਸ ਵੇਲੇ ਇਕੱਠਾ ਸੀ, ਹੁਣ ਤੇ ਸਾਡੇ ਕੋਲ ਥੋੜ੍ਹਾ ਹੈ ਨਾ ਆਜ਼ਾਦ ਕਸ਼ਮੀਰ, ਪਹਿਲੇ ਜਦੋਂ ਆਜ਼ਾਦ ਜੰਮੂ ਇਕੱਠਾ ਸੀ, ਸਾਰਾ ਕਸ਼ਮੀਰ ਪੈਦਲ ਫਿਰਦੇ ਰਹੇ। ਨੱਕ ਨਕੇਲ ਪਈ ਹੁਣ ਐਸੀ, ਕਹਿੰਦਾ ਉਹਨੇ ਮੈਨੂੰ ਐਸਾ ਕਾਬੂ ਕਰ ਲਿਆ ਇਸ਼ਕ ਨੇ, ਇਸ਼ਕ ਨੇ ਮੈਨੂੰ ਐਸਾ ਕਾਬੂ ਕਰ ਲਿਆ, ਮੰਨਾ ਜੋ ਫਰਮਾਨ, ਜੋ ਕਹਿੰਦਾ ਹੈ ਮੈਨੂੰ ਮੰਨਣਾ। ਅੱਛਾ ਜੀ, ਤੀਸਰਾ ਪੁਆਇੰਟ ਆਫ ਵਿਊ ਕਹਿੰਦੇ ਨੇ, ਇਹ ਕ੍ਰਿਟਿਕ ਨੇ ਇੱਕ ਪੰਜਾਬੀ ਤੇ, ਅਸਲਮ ਰਾਣਾ ਇਹਨਾਂ ਦਾ ਨਾਮ। ਇਹ ਕਹਿੰਦੇ ਨੇ ਕਿ 1857 ਤੋਂ 1947 ਤੱਕ ਹੋਈਆਂ ਆਜ਼ਾਦੀ ਦੀਆਂ ਕੋਸ਼ਿਸ਼ਾਂ ਵਿੱਚ ਇਹ ਜਿਹੜਾ ਦਾਸਤਾਨ ਦਾ ਹੀਰੋ ਹੈ ਸੈਫਲ ਮਲੂਕ ਅਸਲ ਵਿੱਚ ਆਜ਼ਾਦੀ ਦਾ ਹੀਰੋ ਹੈ, ਤੇ ਬਦੀਉਲ ਜਮਾਲ ਨੂੰ ਆਜ਼ਾਦੀ ਯਾਨੀ ਮੰਜ਼ਲੇ ਮਕਸੂਦ ਵੀ ਫਰਜ਼ ਕੀਤਾ ਜਾ ਸਕਦਾ। ਸੋ ਜਿਹੜਾ ਵੱਡਾ ਅਦਬ ਵੱਡਾ ਲਿਟਰੇਚਰ ਹੁੰਦਾ ਹੈ, ਜਿਹੜਾ ਯੂਨੀਵਰਸਲ ਹੈਸੀਅਤ ਰੱਖਦਾ ਹੈ, ਜਿਹੜਾ ਫੋਰ ਐਵਰ ਹੁੰਦਾ ਹੈ, ਸਦਾ ਬਹਾਰ ਹੁੰਦਾ ਹੈ, ਉਹਦੇ ਹਰ ਦੌਰ ਵਿੱਚ ਹਰ ਤਰ੍ਹਾਂ ਦੇ ਮੀਨਿੰਗ ਕੱਢੇ ਜਾ ਸਕਦੇ। ਚੌਥਾ ਪੁਆਇੰਟ, ਅੱਛਾ ਜੀ, ਇਹ ਬੜੀ ਅਹਿਮ ਚੀਜ਼ ਹੈ, ਨੀਅਤ। ਨੀਅਤ ਸਾਫ਼ ਹੋਣੀ ਚਾਹੀਦੀ ਹੈ। PMSCSS ਕਰਨ ਵਾਲੇ ਬਹੁਤੇ ਬੱਚੇ ਐਸੇ ਹੁੰਦੇ ਨੇ ਜਿਹਨਾਂ ਨੂੰ ਆਪ ਕੋਈ ਸ਼ੌਕ ਨਹੀਂ ਹੁੰਦਾ, ਬਲਕਿ ਉਹਨਾਂ ਦੇ ਅੱਬਾ ਜੀ ਨੂੰ, ਪੇਰੈਂਟਸ ਨੂੰ, ਵਾਲਦਾ ਨੂੰ, ਅੰਮਾ ਨੂੰ, ਦਾਦੀ ਨੂੰ, ਦਾਦੇ ਨੂੰ ਸ਼ੌਕ ਹੁੰਦਾ। ਠੀਕ ਹੈ ਜੀ, ਉਹ ਬੱਚੇ ਫਿਰ ਕੀ ਵਿਚਾਰੇ ਕਰਨਗੇ ਜਦੋਂ ਤੱਕ ਤੁਹਾਡੇ ਆਪਣੇ ਅੰਦਰ ਲਗਨ ਔਰ ਜੁਸਤਜੂ ਨਾ ਪੈਦਾ ਹੋਏ, ਜਦੋਂ ਤੱਕ ਤੁਹਾਡੀ ਨੀਅਤ ਸਾਫ਼ ਨਾ ਹੋਏ, ਉਸ ਵੇਲੇ ਤੱਕ ਤੁਸੀਂ ਕੋਈ ਵੀ ਟਾਰਗੇਟ ਅਚੀਵ ਨਹੀਂ ਕਰ ਸਕਦੇ। ਫਿਰ ਵੇਖੋ, ਲੋੜਨ ਵਾਲਾ ਰਿਹਾ ਨਾ ਖਾਲੀ, ਢੂੰਡਣੇ ਵਾਲਾ, ਚਾਹਨੇ ਵਾਲਾ, ਤਲਬਗਾਰ ਕਭੀ ਖਾਲੀ ਹੱਥ ਨਹੀਂ ਰਹਾ। ਲੋੜ ਕੀਤੀ ਜੇ ਸੱਚੀ, ਬਸ਼ਰਤੀਆ ਕਿ ਉਹਦੀ ਲੋੜ ਜ਼ਰੂਰਤ ਔਰ ਚਾਹਤ ਸੱਚੀ ਹੋਏ, ਯਾਨੀ ਤੁਸੀਂ ਵਾਕਈ CSS ਕਰਨਾ ਚਾਹੁੰਦੇ ਹੋ, ਤੁਹਾਡੀ ਆਪਣੀ ਅੰਦਰ ਦੀ, ਤੁਹਾਡੀ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਖਾਹਿਸ਼ ਇਹੋ ਹੀ ਹੋਏ ਕਿ ਮੈਂ CSS ਕਰਨਾ। ਲੋੜ ਕਰੇਂਦਾ ਜੋ ਮੁੜ ਆਇਆ, ਲੋੜ ਯਾਨੀ ਢੂੰਡਤਾ ਢੂੰਡਤਾ ਜੋ ਖਾਲੀ ਹੱਥ ਵਾਪਸ ਆ ਗਿਆ, ਲੋੜ ਉਹਦੀ ਗਿਣ ਕੱਚੀ, ਸਮਝੋ ਉਹਦੀ ਲੋੜ ਕੱਚੀ ਸੀ, ਉਹਨੂੰ ਲੋੜ ਹੀ ਨਹੀਂ ਸੀ, ਉਹਦਾ ਸ਼ੌਕ ਹੀ ਨਹੀਂ ਸੀ। ਉਹ ਤੇ ਉਹਨੇ ਤੇ ਕਿਹਾ ਸੀ ਬਸ ਮੇਰੇ ਅੱਬੂ ਦਾ ਸ਼ੌਕ ਸੀ, ਮੇਰੀ ਪੇਰੈਂਟਸ ਦਾ ਸ਼ੌਕ ਸੀ, ਮੈਨੂੰ ਤੇ ਕੋਈ ਸ਼ੌਕ ਨਹੀਂ। ਸੋ ਹੱਦ ਤੋਂ ਜ਼ਿਆਦਾ ਜਿਹੜਾ ਹੈ ਨਾ ਆਪਣਾ ਲਾਇਲਟੀ ਤੁਹਾਡੇ ਟਾਸਕ ਨਾਲ ਹੋਣਾ ਜ਼ਰੂਰੀ, ਫਿਰ ਤੁਸੀਂ ਕੁਝ ਅਚੀਵ ਕਰ ਸਕਦੇ ਹੋ। ਅਗਰ ਤੁਹਾਡੀ ਉਹ ਲਗਨ ਸੱਚੀ ਨਹੀਂ ਹੈ, ਤੁਹਾਡੀ ਉਹ ਜੁਸਤਜੂ, ਉਹ ਮਿਹਨਤ ਔਰ ਕੋਸ਼ਿਸ਼ ਸੱਚੀ ਨਹੀਂ ਹੈ, ਤੇ ਫਿਰ ਤੁਸੀਂ ਕੁਝ ਵੀ ਅਚੀਵ ਨਹੀਂ ਕਰ ਸਕਦੇ। ਸੈਫ ਮਲੂਕ ਜਿਹਾ ਬਣ ਲੋੜੇ, ਅਗਰ ਤੁਸੀਂ ਸੈਫਲ ਮਲੂਕ ਜੈਸਾ ਬਣ ਕੇ ਲੱਭੋਗੇ, ਤਲਾਸ਼ ਕਰੋਗੇ, ਲੋੜ ਉਹਦੀ ਤਦ ਪੱਕੀ, ਫਿਰ ਤੁਹਾਡੀ ਜ਼ਰੂਰਤ ਔਰ ਲੋੜ ਪੱਕੀ ਹੈ। ਤੁਹਾਨੂੰ ਦੱਸਿਆ ਨਾ ਕਿ ਸੈਫਲ ਮਲੂਕ ਨੇ ਬਸ ਮਿਥ ਲਿਆ ਸੀ ਕਿ ਮੈਂ ਅੰਗੂਠੀ ਜਿਹੜਾ ਚਿਹਰਾ ਵੇਖ ਲਿਆ ਹੈ, ਇਹਨੂੰ ਮੈਂ ਹੁਣ ਹਾਸਲ ਕਰਕੇ ਰਵਾਂਗਾ। ਕਿੱਥੇ ਵੇ, ਦੁਨੀਆਂ ਦੇ ਕਿਸ ਕੋਨੇ ਤੇ ਵੇ, ਦੁਨੀਆਂ ਦੇ ਹੈ ਵੀ ਜਾਂ ਨਹੀਂ, ਇਹ ਉਹਦਾ ਸਵਾਲ ਨਹੀਂ। ਸੋ ਬਸ ਘਰੋਂ ਟੁਰ ਪਿਆ, ਨਿਕਲ ਪਿਆ ਉਹਨੂੰ ਹਾਸਲ ਕਰਨ। ਕਹਿੰਦਾ ਤੁਹਾਡੀ ਵੀ ਲਗਨ ਔਰ ਜੁਸਤਜੂ ਔਰ ਤਲਬ ਔਰ ਚਾਹਤ ਔਰ CSS ਕਰਨ ਦੀ ਕੋਸ਼ਿਸ਼ ਜਿਹੜੀ ਹੈ, ਖਾਹਿਸ਼ ਜਿਹੜੀ ਹੈ, ਖਾਹਿਸ਼ ਉਹ ਸੈਫਲ ਮਲੂਕ ਜੈਸੀ ਹੋਣੀ ਚਾਹੀਦੀ। ਸੈਫਲ ਮਲੂਕ ਜੈਸੇ ਬਣ ਕੇ ਲੱਭਣ ਵਾਸਤੇ ਨਿਕਲੋਗੇ ਤੇ ਇਨਸ਼ਾਅੱਲਾ ਆਸਾਨੀ ਨਾਲ ਹਾਸਿਲ ਕਰ ਲਵੋਗੇ। ਅੱਲਾ ਚਾਹੇ ਮੁੜੇ ਨਾ ਖਾਲੀ, ਅੱਲਾ ਚਾਹੇ ਕਦੀ ਖਾਲੀ ਵਾਪਸ ਨਹੀਂ ਆਵੋਗੇ, ਮਤਲਬ ਦਾ ਮੂੰਹ ਤੱਕੀ, ਜਦੋਂ ਤੱਕ ਤੁਸੀਂ ਮਾਸ਼ਾਅੱਲਾ ਆਪਣੇ ਹੱਥ ਵਿੱਚ CSS ਦਾ ਰਿਜ਼ਲਟ ਲੈ ਕੇ, ਮਤਲਬ ਦਾ ਮੂੰਹ ਤੱਕੀ ਯਾਨੀ ਆਪਣੀ ਮੰਜ਼ਿਲ ਵੇਖੇ ਬਗੈਰ, ਆਪਣਾ ਟਾਸਕ ਹਾਸਲ ਕੀਤੇ ਬਗੈਰ ਵਾਪਸ ਨਹੀਂ ਆਵੋਗੇ। ਆਸ ਉਮੀਦ ਦਾ ਦਰਸ, ਬਹੁਤ ਖੂਬਸੂਰਤ ਜੀ। ਆਸ ਉਮੀਦ, ਬੰਦੇ ਨੂੰ ਲਗਾਤਾਰ ਮਿਹਨਤ ਔਰ ਕੋਸ਼ਿਸ਼ ਵਿੱਚ ਰਹਿਣਾ ਚਾਹੀਦਾ, ਹੱਥ 'ਤੇ ਹੱਥ ਰੱਖ ਕੇ ਨਹੀਂ ਬਹਿਣਾ ਚਾਹੀਦਾ।
ਅਲੈਸਾ ਇਲਾ ਇਨਸਾਨ ਆ ਇਲਾ ਮਾਸਾ ਆ ਇਨਸਾਨ ਨੂੰ ਓਨਾ ਹੀ ਕੁਝ ਮਿਲਦਾ ਹੈ ਜਿੰਨੀ ਉਹ ਕੋਸ਼ਿਸ਼ ਕਰਦਾ। ਲੇਕਿਨ ਉਹਦੇ ਨਾਲ ਇਹ ਵੀ ਕਿਹਾ ਗਿਆ ਕਿ ਕਦੀ ਵੀ ਆਸ ਉਮੀਦ ਦਾ ਦਾਮਨ ਹੱਥੋਂ ਨਹੀਂ ਛੱਡਣਾ। ਈਵਨ ਕਿ ਪਹਿਲੇ ਤੁਹਾਡਾ ਸਾਹ ਟੁੱਟਣਾ ਚਾਹੀਦਾ, ਜ਼ਿੰਦਗੀ ਖਤਮ ਹੋਣੀ ਚਾਹੀਦੀ ਹੈ, ਫਿਰ ਤੁਹਾਡੀ ਆਸ ਟੁੱਟਣੀ ਚਾਹੀਦੀ। ਜਦੋਂ ਤੱਕ ਸਾਹ ਬਾਕੀ ਨੇ, ਜਦੋਂ ਤੱਕ ਜ਼ਿੰਦਗੀ ਬਾਕੀ ਹੈ, ਹਰਗਿਜ਼ ਮਾਯੂਸ ਨਹੀਂ ਹੋਣਾ। ਜਾਂ ਤੱਕ ਸਾਸ, ਜਬ ਤੱਕ ਸਾਂਸ, ਸਾਂਸ ਯਾਨੀ ਜ਼ਿੰਦਗੀ, ਸਾਹ, ਨਿਰਾਸ਼ ਨਾ ਹੋਵੀ, ਨਾ ਉਮੀਦ ਨਾ ਹੋਵੀ, ਨਿਰਾਸ਼ ਮਾਯੂਸ ਨਾ ਉਮੀਦ। ਸਾਸ ਟੁੱਟੇ ਮੁੜ ਆਸਾ, ਪਹਿਲੇ ਤੇਰੇ ਸਾਹ ਟੁੱਟਣ, ਸਾਸ ਸਾਂਸ, ਪਹਿਲੇ ਤੇਰੀ ਜ਼ਿੰਦਗੀ ਖਤਮ ਹੋਏ, ਫਿਰ ਤੇਰੀ ਆਸ ਖਤਮ ਹੋਏ। ਯਾਨੀ ਜ਼ਿੰਦਗੀ ਦੇ ਆਖਰੀ ਸਾਹ ਤੱਕ ਆਸ ਔਰ ਉਮੀਦ ਦਾ ਦਾਮਨ ਹੱਥੋਂ ਨਹੀਂ ਛੱਡਣਾ ਚਾਹੀਦਾ, ਨਿਰਾਸ਼ ਨਹੀਂ ਹੋਣਾ ਚਾਹੀਦਾ। ਢੂੰਡ ਕਰਨ ਥੀ ਹੱਟੀ ਨਾ ਹੀ, ਜੋ ਤੁਸੀਂ ਇੱਕ ਵਾਰੀ ਤੈਅ ਕਰ ਲਿਆ, ਜੋ ਤੁਸੀਂ ਆਪਣਾ ਇੱਕ ਟਾਰਗੇਟ ਮਿਥ ਲਿਆ ਹੈ, ਤੁਸੀਂ CSS ਕਰਨ ਦਾ ਇਰਾਦਾ ਕਰ ਲਿਆ ਹੈ, ਤੇ ਫਿਰ ਹੁਣ ਰੁਕਣਾ ਨਹੀਂ, ਹਟਣਾ ਨਹੀਂ, ਮੁੜਨਾ ਨਹੀਂ। ਹਟ ਗਏ ਹੋ ਤਾਂ ਹਾਸਾ, ਅਗਰ ਤੁਸੀਂ ਛੱਡ ਕੇ ਵਾਪਸ ਆ ਜਾਓਗੇ ਤੇ ਫਿਰ ਦੁਨੀਆਂ ਵਾਸਤੇ ਹਾਸਾ ਬਣ ਜਾਓਗੇ। ਤੁਸੀਂ ਹੁਣ ਕਹੋਗੇ ਜੀ CSS ਦਾ ਰਿਜ਼ਲਟ ਤੇ 2% ਹੁੰਦਾ ਤੇ ਅਸੀਂ ਸਾਰੇ ਫਿਰ, ਮੈਂ ਨਹੀਂ ਵੇਖਿਆ ਕਿਸੇ ਨੇ CSS ਤੇ ਟਾਈਮ ਵੇਸਟ ਕੀਤਾ ਹੋਏ, ਮਿਹਨਤ ਕੀਤੀ ਹੋਏ, ਡਿਗਰੀ ਕਰਨ ਤੋਂ ਬਾਅਦ ਕੋਈ 2 ਸਾਲ ਉਹਨੇ ਮਿਹਨਤਾਂ ਕੀਤੀਆਂ ਹੋਣ ਤੇ ਉਹ ਕਿਸੇ ਅੱਛੀ ਜਗ੍ਹਾ ਐਡਜਸਟ ਨਾ ਹੋਇਆ। ਠੀਕ ਹੈ, CSP ਦਾ ਇੱਕ ਅਲੱਗ ਚਾਰਮ ਹੁੰਦਾ, ਨੋ ਡਾਊਟ, ਲੇਕਿਨ ਫਿਰ ਇਹ ਵੀ ਨਹੀਂ ਹੁੰਦਾ ਕਿ ਬੰਦਾ ਰੇੜੀ ਲਾਉਣ 'ਤੇ ਮਜਬੂਰ ਹੋਵੇ। ਉਹਨੂੰ ਸਿੰਗਲ ਪੇਪਰ, 17, ਅਸਿਸਟੈਂਟ ਡਾਇਰੈਕਟਰ, ਕਈ ਅੱਛੀਆਂ ਜੋਬਸ ਮਿਲਦੀਆਂ ਰਹਿੰਦੀਆਂ। ਅਗਰ ਇਹ ਵੀ ਨਹੀਂ ਤੇ ਉਹਦਾ ਕੋਈ ਜ਼ਾਤੀ ਬਿਜ਼ਨਸ ਹੈ ਜਾਂ ਜੋ ਵੀ, ਉਸ ਬੰਦੇ ਨੇ ਆਪਣੀ ਜ਼ਿੰਦਗੀ ਦਾ ਇਹ ਜਿਹੜਾ ਟਾਈਮ ਹੈ ਨਾ, ਜਿਹੜਾ ਤੁਸੀਂ ਅੱਜ ਕੱਲ੍ਹ ਸਪੈਂਡ ਕਰ ਰਹੇ ਹੋ, ਜਿਹੜਾ ਤੁਸੀਂ ਦਿਨ ਰਾਤ ਦੇ ਕੀਤਾ ਹੋਇਆ, ਜਿਹੜੀ ਤੁਸੀਂ ਮਿਹਨਤ ਕਰ ਰਹੇ ਹੋ, ਮੈਂ ਇਹਦਾ ਰਿਵਾਰਡ ਸਾਰੀ ਜ਼ਿੰਦਗੀ ਬੰਦਿਆਂ ਨੂੰ ਲੈਂਦੇ ਵੇਖਿਆ। ਮੇਰੇ ਨਾਲ ਮੇਰੇ ਕੁਲੀਗ ਨੇ, ਪੰਜਾਬੀ ਦੇ ਐਸੋਸੀਏਟ ਪ੍ਰੋਫੈਸਰ, ਰਿਟਾਇਰ ਹੋ ਗਏ ਨੇ, 1-2 ਸਾਲ ਹੋਏ ਨੇ। ਉਹਨਾਂ ਆਪਣੇ ਦੌਰ 'ਚ ਜਿਸਲੇ ਉਹਨਾਂ ਦੀ 28-29 ਸਾਲ ਉਮਰ ਸੀ, ਐਗਜ਼ਾਮ ਦਿੱਤਾ ਸੀ, ਐਲੋਕੇਟ ਨਹੀਂ ਸੀ ਹੋਏ। ਉਸ ਤੋਂ ਬਾਅਦ ਫਿਰ ਉਹ MA ਉਰਦੂ ਵੀ ਸੀ, ਅੰਗਰੇਜ਼ੀ ਵੀ ਸੀ, ਪੰਜਾਬੀ ਵੀ ਸੀ। ਉਹਨਾਂ ਦੀ ਉਰਦੂ ਔਰ ਪੰਜਾਬੀ ਦੋਨਾਂ 'ਚ ਸਿਲੈਕਸ਼ਨ ਹੋ ਗਈ ਸੀ, ਉਹਨਾਂ ਪੰਜਾਬੀ ਜੁਆਇਨ ਕੀਤਾ ਸੀ। ਤੁਸੀਂ ਯਕੀਨ ਨਹੀਂ ਕਰੋਗੇ, ਅਸੀਂ ਲੈਂਗੁਏਜਿਸ ਵਾਲੇ ਨਾ, ਜਿਹੜੇ ਇੰਗਲਿਸ਼ ਛੱਡ ਕੇ ਅਰਬੀ, ਫਾਰਸੀ, ਉਰਦੂ, ਪੰਜਾਬੀ, ਇਹਨਾਂ ਦੀ ਅੰਗਰੇਜ਼ੀ ਅੱਲਾ ਹਾਫਿਜ਼ ਹੀ ਹੁੰਦੀ। ਅਤੇ ਪੂਰਾ ਗੌਰਮੈਂਟ ਕਾਲਜ, ਯੂਨੀਵਰਸਿਟੀ ਲਾਹੌਰ ਦੀ ਗੱਲ ਕਰ ਰਹੇ ਹਾਂ, GC ਯੂਨੀਵਰਸਿਟੀ ਲਾਹੌਰ ਦੀ, ਸ਼ੋਭਾ ਉਰਦੂ ਔਰ ਪੰਜਾਬੀ ਇਕੱਠਾ ਹੁੰਦਾ ਸੀ, ਹੁਣ ਅਲੱਗ ਹੋਇਆ ਰੀਸੈਂਟਲੀ 2017 ਵਿੱਚ। ਉਹਨਾਂ ਦੇ ਅੱਗੇ ਪਿੱਛੇ ਐਪਲੀਕੇਸ਼ਨ ਲਿਖਵਾਉਣ, ਯਾਨੀ ਜੋ ਇੱਜ਼ਤ ਉਹਨਾਂ ਨੇ ਆਪਣੇ ਉਹਨਾਂ 2 ਸਾਲ ਮਿਹਨਤ ਦੀ ਪਾਈ, ਉਹ ਪੂਰੀ ਜ਼ਿੰਦਗੀ ਉਹਨਾਂ ਨੇ ਕੈਚ ਕੀਤੀ। ਸੋ ਇਸ ਤਰ੍ਹਾਂ ਇਹਨੂੰ ਨਾ ਪੋਜ਼ਿਟਿਵ ਰੱਖੋ ਚੀਜ਼ਾਂ ਨੂੰ, ਨਾਕਾਮੀ ਤੋਂ ਕਾਮਯਾਬੀ ਵੱਲ ਦਾ ਸਫ਼ਰ। ਮੈਨੂੰ ਕਈ ਬੱਚੇ ਕਹਿੰਦੇ ਨਾ, ਸਰ ਜੀ ਅਸੀਂ ਤੇ ਵੇਖਿਆ ਕਿ ਕਈ ਬੰਦੇ ਨਹੀਂ ਹੁੰਦੇ, ਉਹਨਾਂ ਵਾਸਤੇ ਫਿਰ ਕੀ ਹੈ? ਮੈਂ ਕਿਹਾ ਜੀ ਉਹਨਾਂ ਵਾਸਤੇ ਕੋਈ ਲਾਜ਼ਮੀ ਨਹੀਂ ਹੈ ਕਿ CSP ਬਣਨਾ, ਰਿਜ਼ਕ ਦਾ ਵਾਧਾ ਅੱਲਾਹ ਤਾਲਾ ਨੇ ਕੀਤਾ ਹੋਇਆ, ਸਭ ਨੂੰ ਮਿਲਦਾ। ਲੇਕਿਨ ਇਹ ਰਿਸਪੈਕਟ ਜਿਹੜੀ ਹੈ, ਇਹ ਰੁਪਏ ਪੈਸੇ ਤੋਂ ਕਿਤੇ ਅੱਛੀ ਚੀਜ਼ ਹੁੰਦੀ। ਨਾਕਾਮੀ ਤੋਂ ਕਾਮਯਾਬੀ ਵੱਲ ਦਾ ਸਫ਼ਰ, ਜਲ ਜਲ ਹਾਰ ਨਹਾਰੀ ਹਿੰਮਤ, ਬਾਰ ਬਾਰ। ਇਹ ਨੈਪੋਲੀਅਨ ਬੋਨਾਪਾਰਟ ਜਾਂ ਕਿਹੜਾ ਹੈ ਕੋਈ ਕਹਿਵ, ਕਹਿੰਦੇ ਨੇ ਕਿ ਉਹ ਕਿਸੇ ਕੈਦਖਾਨੇ ਵਿੱਚ ਸੀ ਤਾਂ ਉਹਨੇ ਵੇਖਿਆ ਇੱਕ ਮੱਕੜੀ ਦੀਵਾਰ 'ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਕ ਵਾਰੀ, 2 ਵਾਰੀ, 3 ਵਾਰੀ, 4-17 ਅਟੈਂਪਟਸ ਉਹਨੇ ਕੀਤੀਆਂ, ਫਿਰ ਜਾ ਕੇ ਉਹ ਚੜ੍ਹਨ 'ਚ ਕਾਮਯਾਬ ਹੋਈ। ਸੋ ਕਹਿੰਦਾ ਜਲ ਜਲ ਬਾਰ ਬਾਰ ਬਰਦਾਸ਼ਤ ਕਰਕੇ, ਜਲਣਾ ਹੁੰਦਾ ਬਰਦਾਸ਼ਤ ਕਰਨਾ, ਬਾਰ ਬਾਰ ਹਾਰ ਬਰਦਾਸ਼ਤ ਕਰਕੇ ਵੀ ਹਿੰਮਤ ਨਾ ਹਾਰੀ। ਜਲ ਜਲ ਹਾਰ ਨਾ ਹਾਰੀ ਹਿੰਮਤ, ਇੱਕ ਦਿਨ ਫਿਰ ਸੀ ਪਾਸਾ। ਕੁਦਰਤ ਦਾ ਦਸਤੂਰ ਹੈ ਕਿ ਇੱਕ ਦਿਨ ਪਾਸਾ ਪਲਟ ਜਾਂਦਾ, ਯਾਨੀ ਹਾਲਾਤ ਪਲਟਾ ਖਾ ਜਾਂਦੇ। ਭੁੱਖਾ ਮੰਗਣ ਚੜੇ ਮੁਹੰਮਦ, ਬੜੀ ਆਮ ਜਿਹੀ ਮਿਸਾਲ ਦਿੱਤੀ ਉਹਨਾਂ, ਤੁਸੀਂ ਕਿਸੇ ਇਸ਼ਾਰੇ 'ਤੇ ਖੜੇ ਰੁਕ ਕੇ, ਅੱਜ ਕੱਲ੍ਹ ਸਪੈਸ਼ਲੀ ਰਮਜ਼ਾਨ ਵਿੱਚ ਫਕੀਰਾਂ ਦੀ ਮੌਜ ਹੁੰਦੀ ਹੈ ਮੰਗਣ ਵਾਲਿਆਂ ਦੀ, ਓਬਜ਼ਰਵ ਕਰ ਸਕਦੇ ਹੋ। ਭੁੱਖਾ ਮੰਗਣ ਚੜੇ ਮੁਹੰਮਦ, ਬਸ਼ਰਤੀਆ ਕੇ ਉਹ ਘਰੋਂ ਨਿਕਲ ਗਿਆ ਹੈ ਕਾਸਾ ਲੈ ਕੇ। ਓੜਕ ਆਖਿਰਕਾਰ, ਕਾਸਾ ਕਸ਼ਕੋਲ ਨੂੰ ਕਹਿੰਦੇ ਨੇ, ਘਰੋਂ ਨਿਕਲ ਜਾਵੇ ਭੁੱਖਾ ਮੰਗਣ ਵਾਸਤੇ ਤਾਂ ਕਾਸਾ ਭੜ ਕੇ ਹੀ ਵਾਪਸ ਮੁੜਦਾ ਹੈ, ਖਾਲੀ ਹੱਥ ਨਹੀਂ ਆਉਂਦਾ। ਹੁਣ ਉਹ ਫਕੀਰ ਘਰ ਬੈਠਾ ਰਹੇਗਾ, ਮੈਨੂੰ ਕੋਈ ਘਰ ਆ ਕੇ ਦੇ ਜਾਵੇਗਾ, ਅਤੇ ਘਰ ਆ ਕੇ ਕਿਸੇ ਨੇ ਨਹੀਂ ਦੇਣਾ। ਖਾਣਾ ਤੁਹਾਡੇ ਅੱਗੇ ਵੀ ਪਿਆ ਰਹੇ, ਅੱਲਾਹ ਤਾਲਾ ਨੇ ਖਾਣੇ ਦਾ ਜ਼ਿੰਮਾ ਲਿਆ ਹੋਇਆ ਹੈ। ਤੁਸੀਂ ਜੋ ਤੱਕ ਹੱਥੇ ਲਾ ਕੇ ਜ਼ਹਿਮਤ ਕਰਕੇ ਬੁਰਕੀਆਂ ਮੂੰਹ 'ਚ ਨਹੀਂ ਪਾਵੋਗੇ, ਉਹ ਸਾਹਮਣੇ ਪਏ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਸੋ ਬਹੁਤ ਖੂਬਸੂਰਤ ਔਰ ਪੋਜ਼ਿਟਿਵ ਔਰ ਮੋਟੀਵੇਸ਼ਨਲ ਮੈਸੇਜ ਹੈ ਕਿ ਜ਼ਿੰਦਗੀ ਵਿੱਚ ਜਿੰਨੀ ਵੀ ਹਾਰ ਬਰਦਾਸ਼ਤ ਕਰਨੀ ਪਏ, ਬਾਰ ਬਾਰ ਹਾਰ ਬਰਦਾਸ਼ਤ ਕਰਨੀ ਪਏ, ਤਾਂ ਵੀ ਮਾਯੂਸ ਨਾ ਹੋਣਾ। ਕੁਦਰਤ ਦਾ ਦਸਤੂਰ ਹੈ ਕਿ ਇੱਕ ਦਿਨ ਹਾਲਾਤ ਪਲਟ ਜਾਂਦੇ ਨੇ।
ਬਿਲਕੁਲ ਹਾਂਜੀ, ਜਿਵੇਂ ਭੁੱਖਾ ਫਕੀਰ ਮੰਗਣ ਵਾਸਤੇ ਘਰੋਂ ਨਿਕਲ ਜਾਏ ਤੇ ਖਾਲੀ ਹੱਥ ਵਾਪਸ ਨਹੀਂ ਆਉਂਦਾ, ਮੰਜ਼ਿਲ ਮਿਲਣ ਦੀ ਖੁਸ਼ੀ। ਜਾਂ ਜਬ ਮਕਸੂਦ ਮੰਜ਼ਿਲੇ ਮਕਸੂਦ ਮੁਯੱਸਰ ਮਿਲ ਜਾਏ ਰੰਜੋ ਰਾਹਤ ਹੁੰਦੀ, ਜਦੋਂ ਮੰਜ਼ਿਲੇ ਮਕਸੂਦ ਮਿਲ ਜਾਂਦੀ ਹੈ ਰਸਤੇ ਦੀਆਂ ਸਾਰੀਆਂ ਗਮ ਨਾਕਾਮੀਆਂ ਰਾਹ ਦੇ ਰੋੜੇ ਬੈਰੀਅਰਸ ਰੁਕਾਵਟਾਂ ਤਕਲੀਫਾਂ ਲੋਕਾਂ ਦੀਆਂ ਗੱਲਾਂ ਤਾਨੇ ਸਾਰਿਆਂ ਤੋਂ ਸਾਰੇ ਰੰਜਾਂ ਤੋਂ ਸਾਰੇ ਦੁੱਖਾਂ ਤੋਂ ਕਾਮਾਂ ਤੋਂ ਰਾਹਤ ਥੀਂਦੀ ਹੋ ਜਾਂਦੀ ਹੈ, ਸਕੂਨ ਮਿਲ ਜਾਂਦਾ। ਯਾਦ ਨਾ ਰਹੇ ਕਜ਼ਈਆ ਕੋਈ ਕੋਈ ਕਜ਼ਈਆ ਕੋਈ ਦੁੱਖ ਕੋਈ ਤਕਲੀਫ, ਕਜ਼ਈਆ ਦੁੱਖ ਨੂੰ ਕਹਿੰਦੇ ਨੇ, ਤਕਲੀਫ ਨੂੰ। ਯਾਦ ਨਹੀਂ ਰਹਿੰਦਾ ਜਦੋਂ ਫਰਾਗਤ ਥੀਂਦੀ, ਜਦੋਂ ਬੰਦਾ ਆਪਣੇ ਸਫ਼ਰ ਤੋਂ ਫਾਰਗ ਹੋ ਕੇ ਆਪਣੀ ਮੰਜ਼ਿਲ ਤੇ ਪਹੁੰਚ ਕੇ ਜਾਂ ਜੋ ਕੁਝ ਉਹਦੇ ਚਾਹਿਆ ਹੁੰਦਾ ਉਹ ਹਾਸਲ ਕਰ ਲੈਂਦਾ ਤੇ ਰਸਤੇ ਦੀਆਂ ਸਾਰੀਆਂ ਤਕਲੀਫਾਂ ਭੁੱਲ ਜਾਂਦੀਆਂ, ਮੁੱਕਦੀ ਗੱਲ ਔਰ ਅਖੀਰ। ਅੱਗੇ ਕੁਐਸਚਨ ਨੰਬਰ 2 ਦਿੱਤਾ ਹੋਇਆ ਹੈ, ਇਸੇ ਤਰ੍ਹਾਂ ਹੀ ਹੈ। ਅਗਰ ਤੁਸੀਂ ਇੱਕ ਵਾਰ ਇਹਨੂੰ ਪੜ੍ਹ ਲਵੋ ਤੇ ਵਿੱਚੋਂ ਕੁਛ ਚੀਜ਼ਾਂ ਐਡੀਸ਼ਨਲ ਮਿਲ ਸਕਦੀਆਂ ਨੇ, ਵੈਸੇ ਇੱਕ ਸਵਾਲ ਤਿਆਰ ਕਰ ਲਵੋ ਤੇ ਕਾਫੀ ਹੈ, ਇਹਨੂੰ ਸਿਰਫ ਰੀਡਿੰਗ ਕਰ ਲਓ ਇੱਕ ਵਾਰੀ। ਕੁਛ ਸ਼ੇਅਰ ਨਵੇਂ ਹੋਣਗੇ ਲੇਕਿਨ ਇਹ ਹੈ ਕਿ ਜਿਹੜੇ ਇੰਨੇ ਅਸੀਂ ਉੱਤੇ 8-10-12 ਸ਼ੇਅਰ ਹੈ ਨੇ ਨਾ, ਇਹ ਇਨਫ ਨੇ, ਮੋਰ ਦੈਨ ਇਨਫ। ਹਾਂਜੀ, ਹੁਣ ਕੁਐਸਚਨ ਸਰ। ਜੀ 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 ਮੇਰਾ ਇੱਕ ਸਵਾਲ ਸੀ ਚਾਹੁੰਦੇ ਸੀ ਉਹਦਾ ਮੂੰਹ ਵੇਖ ਕੇ ਹੀ ਵਾਪਸ, ਯਾਨੀ ਤੁਸੀਂ ਬਦੀਉਲ ਜਮਾਲ ਨੂੰ ਚਾਹੁੰਦੇ ਸੀ ਤੇ ਬਦੀਉਲ ਜਮਾਲ ਨੂੰ ਵੇਖ ਕੇ ਹੀ ਵਾਪਸ ਆਓਗੇ, ਤੁਸੀਂ ਬਹਾਵਲਪੁਰ ਪਹੁੰਚਣਾ ਚਾਹੁੰਦੇ ਸੀ ਬਹਾਵਲਪੁਰ ਪਹੁੰਚ ਜਾਓਗੇ ਤੇ ਤੁਹਾਡਾ ਮਤਲਬ ਪੂਰਾ ਹੋ ਗਿਆ, ਮਕਸਦ ਪੂਰਾ ਹੋ ਗਿਆ, ਤੁਸੀਂ ਆਪਣੇ ਮਕਸਦ ਦਾ ਮੂੰਹ ਵੇਖ ਲਿਆ। ਯਾਨੀ ਤੁਸੀਂ CSS ਕਰਨਾ ਚਾਹੁੰਦੇ ਸੀ, ਤੁਸੀਂ CSS ਦੀ ਡਿਗਰੀ ਤੁਹਾਡੇ ਹੱਥ ਵਿੱਚ ਆ ਗਈ, ਤੁਸੀਂ ਹੱਥ ਵਿੱਚ ਲੈ ਕੇ ਡਿਗਰੀ ਵੇਖ ਰਹੇ ਹੋ, ਇਹਦਾ ਮਤਲਬ ਮਤਲਬ ਦਾ ਮੂੰਹ ਤੱਕੀ, ਯਾਨੀ ਤੁਹਾਡੀ ਜਿਹੜੀ ਖਾਹਿਸ਼ ਸੀ ਉਹ ਪੂਰੀ ਹੋ ਗਈ, ਤੁਹਾਡੀ ਵਿਸ਼ ਪੂਰੀ ਹੋ ਗਈ। ਹਾਂਜੀ ਬਖਤਾਵਰ, ਜੀ ਬੋਲੋ ਸਰ। ਜੀ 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 ਸਰ, ਇਹ ਜੋ ਇਸ ਦਾ ਅਗਰ ਹਮਾਰੇ ਪਾਸ ਕੁਐਸਚਨ ਆ ਜਾਏ। ਨਹੀਂ, ਆਵਾਜ਼ ਬ੍ਰੇਕ ਹੋ ਰਹੀ ਹੈ, ਨਹੀਂ ਸਮਝ ਆ ਰਿਹਾ। ਅਗਰ ਤਨਕੀਦੀ ਜਾਇਜ਼ਾ ਮੈਂ ਉਹ ਪੁੱਛ ਲੇਤਾ ਮੈਂ ਇਹ ਜੋ ਆ ਗਿਆ। ਹਾਂਜੀ ਹਾਂਜੀ ਹਾਂਜੀ, ਤਨਕੀਦੀ ਜਾਇਜ਼ਾ।